सुन रहे रेडियो चंद परदेसी। शिकागो दा 24 घंटे 7 दिन चलन वाला पहला पंजाबी रेडियो। तुसी सुन रहे रेडियो चंद परदेसी। दोस्तों ऐसी एक पैगाम रेडियो चंद परदेसी वालों आवाज दी मार्फत रेडियो चंद परदेसी नाल जुड़े हुए बहुत ही सत्कार ते दानश्वर दोस्तों तुहाडी खिदमत च साडे मसले दे साडे मसले ते सांझां दे प्रोग्राम दी अग्रेरी किश्त लैके हाजिर होया हां। मैं हां तुहाडा मेजबान गुरबचन मान। प्रोग्राम विच आप सब दा निघा स्वागत है, अदाब नमस्कार सत श्री अकाल। थानू जान के प्रसन्नता होएगी कि इस प्रोग्राम दे खास मेहमान हन प्रोफेसर गुरवीर सिंह सरौद साहब मलेरकोटला पंजाब तो। अध्यापन दे नाल नाल म्यारी देश विदेश दे अखबारां लई कालम भी लिखते रहिंदे हन। अज उन्हां कोलों एक बहुत ही महत्वपूर्ण विशा जो साड़ी जिंदगी नाल खास करके अज दी मॉडर्न जिंदगी नाल बहुत गूढ़े तरीके नाल जुड़िया होया तनाव जिसनों असी रोज महसूस भी करते हैं। और उस तनाव वाले महत्वपूर्ण विषय ते अज दी विचार चर्चा होण दा प्रोग्राम है। सो जिथे आधुनिकता ने मनुख नूं इन्ना कुछ बख्शिया इन्नियां सुख सहूलतां जिहदा अंत नहीं और जिहदी गिणती करनी भी शायद हुण औखी है पर उत्थे ही अज दी इस मॉडर्न जिंदगी दा एक वरदान जिसनूं पदार्थिक युग दा वरदान भी असीं कहिंदे आ जिहदे लई लफ्ज तनाव स्ट्रैस एंगजाइटी वगैरा हैगे ने ओह भी उसकी देन है। और इहदा लेखा जोखा करना भी जरूरी है। इहदा महत्व इस करके क्योंकि असी सारिआं नाल साडे सारिआं नाल ही ये हर रोज जिहड़ी सिचुएशन जिहड़ी हैगी है कोई छोटा कोई वड्डा है कोई किसी भी सिचुएशन विच हैगा इहदा जरूर असी इहनूं हर रोज असी इहनूं इहदे नाल दो चार सानूं होणा पैंदा है। सो मैं अपने वालों अदारा चंद परदेसी वालों प्रोफेसर सरौद जी नूं जी आया कहना चाहुंदा है। वो समां दे रहे ने ये दूसरी बारी साडे नैटवर्क दे उपर आ रहे ने जिहड़ी बड़ी खुशी दी गल है और बहुत महत्वपूर्ण विषय है। इहदे बारे आपां विचार जिहड़ी हैगी है वो करनी आरंभ करांगे। मैनूं बड़ी खुशी है कि मेरे नाल प्रोफेसर गुरवीर सिंह सरौद साहब जुड़ चुके ने। सरौद साहब मैं अपने वालों अदारा चंद परदेसी वालों और देश विदेश दे बहु गिनती विच जुड़े हुए सूझवान स्रोतों की तरफों तुहानूं जी आयां कहना है और मंच दे उपर आउण लई धन्नवाद भी पेश करदा है। जी जी बहुत बहुत शुक्रिया मान जी। सब तो पहला तो मैं अदारा चंद परदेसी दी समुची टीम दा धन्नवाद करदा जी कि मैनू आप जी सदका जिहड़ा हैगा रब वर्गे स्रोतियां दे रूप होण दा मुड़ मौका प्रदान कीता। दूसरा मैं इस मंच तो सुन रहे स्रोतियां नूं नमन करदा हां कि जिहड़ा इस प्रोग्राम दे विच शमूलियत कीती और मैनूं मेरे विचारां लई अड़ीक वान ने जी। जी हेलो हां जी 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 सर सुन रहे हैं जी। तुसी यकदम एक बारी रुक गए मैनूं लग्या भी कि कनेक्शन दी ना कोई प्रॉब्लम आ गई होवे। उम्मीद करते हैं भी कनेक्शन दी प्रॉब्लम कोई ना ही आवे। लो जी फिर विशा थोड़े हाथ विच है आपां नूं सब नूं पता है ये की है ये किवें सानूं इफेक्ट करदा है इहदे नाल किवें डील कीता जावे इहनूं घटाया किवें जावे वगैरा वगैरा सारा कुछ अज दी आपां वार्तालाप विच उहनूं लै के आवांगे। ते तुसीं जिथों चाहो इहदी डिस्क्रिप्शन तों ये की है इहदी परिभाषा की है क्यों है
जो भी जिथे तुसी शुरू करना चाहते हो थोड़ी मर्जी है, जरूर जी मंच हाजिर है। जी जी बहुत बहुत शुक्रिया सर। मानसिक तनाव की जे असी गल करते हैं तो एक्चुअली असी सोच मानसिक रोगां नूं असी जाने अनजाने दे विच जाता एक बीमारी नहीं समझते, मतलब कि साड़ी जिहड़ी मानसिकता साड़ी हैगी इहदी नकारात्मक सोच आ जिहड़ी ਉਹ ਸਾਨੂੰ ਇਹ ਇਹ ਦੂਸਰੇ ਪਾਸੇ ਲੈ ਜਾਂਦੀ ਆ, ਕਿਉਂਕਿ ਮਨੁੱਖ ਜਿਹੜਾ ਮੁੱਢ ਕਦੀਮ ਤੋਂ ਹੀ ਆਪਣੀਆਂ ਜੀਵਨ ਨੂੰ ਸੁਖਦਾਈ ਬਣਾਉਣ ਹਿੱਤ ਯਤਨਸ਼ੀਲ ਰਿਹਾ ਹੈ ਔਰ ਇਹਨਾਂ ਸਹੂਲਤਾਂ ਨੂੰ ਵਧਾਉਣ ਲਈ ਉਹ ਜਿਹੜੀਆਂ ਲਾਲਸਾਵਾਂ ਨੇ ਸਾਡੀਆਂ ਉਹ ਦਿਨੋਂ ਦਿਨ ਵੱਧ ਰਹੀਆਂ ਨੇ, ਤਾਂ ਭਵਿੱਖ ਸਹੂਲਤਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਵਰਤਮਾਨ ਦੇ ਵਿੱਚ ਇੰਨਾ ਕੁ ਆਪਣਾ ਜਿਹੜਾ ਜੀਵਨ ਵਰਤਮਾਨ ਜੀਵਨ ਹੁੰਦਾ ਉਹਨੂੰ ਦਰਕਿਨਾਰ ਕਰਦੇ ਹੋਏ ਭਵਿੱਖ ਸਹੂਲਤਾਂ ਦੇ ਮਗਰ ਜਿਹੜੀ ਹੋੜ ਦੇ ਵਿੱਚ ਅਸੀਂ ਲੱਗੇ ਰਹਿੰਦੇ ਹਾਂ, ਜਿਹਦੇ ਕਰਕੇ ਸਾਡਾ ਜਿਹੜਾ ਵਰਤਮਾਨ ਜੀਵਨ ਆ ਉਹ ਵੀ ਪ੍ਰਭਾਵਿਤ ਹੁੰਦਾ। ਕਈ ਵਾਰ ਭਵਿੱਖ ਆਸ਼ਾਵਾਂ ਦੇ ਉੱਪਰ ਸਾਡੇ ਜਿਹੜੇ ਮਨੋਬਲ ਹੁੰਦੇ ਆ, ਸਾਡੀਆਂ ਮਿਹਨਤਾਂ ਹੁੰਦੀਆਂ ਨੇ, ਉਹ ਖਰੇ ਨਹੀਂ ਉੱਤਰ ਪਾਉਂਦੇ ਜਾਂ ਕਿਸੇ ਕਾਰਨ ਕਰਕੇ ਅਸੀਂ ਉਸ ਮੰਜ਼ਿਲ ਤੋਂ ਵਾਂਝੇ ਰਹਿ ਜਾਂਦੇ ਹਾਂ। ਤਾਂ ਇੱਕ ਅਸੀਂ ਵਰਤਮਾਨ ਵੀ ਆਪਣੇ ਆਪ ਦਾ ਜਿਹੜਾ ਗਵਾ ਚੁੱਕੇ ਹੁੰਦੇ ਹਾਂ, ਭਵਿੱਖ ਦੇ ਵਿੱਚ ਜੋ ਸਾਡੀਆਂ ਆਸ਼ਾਵਾਂ ਹੁੰਦੀਆਂ ਨੇ ਉਹਦੇ ਤੇ ਖਰੇ ਵੀ ਉੱਤਰ ਨਹੀਂ ਪਾਉਂਦੇ ਹੈਗੇ, ਤਾਂ ਉਸ ਵਕਤ ਉਸ ਸਮੇਂ ਦੇ ਕਈ ਚਿੰਤਾਵਾਂ ਦੇ ਵਿੱਚ ਡੁੱਬ ਜਾਂਦੇ ਹਾਂ। ਅਗਰ ਉਸ ਵਕਤ ਸਾਡੇ ਨਾਲ ਸਾਡਾ ਸਾਥ, ਸਾਡੇ ਪਰਿਵਾਰਕ ਮੈਂਬਰ ਤੇ ਸਾਡੇ ਦੋਸਤ ਮਿੱਤਰ ਭਾਈ ਉਸ ਸਮੇਂ ਇਕੱਲਾਪਨ ਮਹਿਸੂਸ ਕਰਦੇ ਹੋਏ ਅਸੀਂ ਕਈ ਤਰ੍ਹਾਂ ਦੀਆਂ ਬਿਮਾਰੀਆਂ ਵਿੱਚ ਗ੍ਰਸਤ ਹੋ ਜਾਂਦੇ ਹਾਂ, ਜਿਨ੍ਹਾਂ ਦੇ ਵਿੱਚ ਤਣਾਅ ਇੱਕ ਮਹੱਤਵਪੂਰਨ ਜਾਂ ਇੱਕ ਪ੍ਰਮੁੱਖ ਚਿੰਤਾ ਕਹੀ ਜਾ ਸਕਦੀ ਹੈ। ਮਾਨਸਿਕ ਤਣਾਅ ਦੇ ਸ਼ਿਕਾਰ ਹੋ ਜਾਂਦੇ ਹਾਂ। ਜੇਕਰ ਅਸੀਂ ਆਮ ਸ਼ਬਦਾਂ ਦੇ ਵਿੱਚ ਤਣਾਅ ਦੀ ਡਿਫਾਈਨ ਕਰਨਾ ਚਾਹੀਏ, ਜੇ ਗੱਲ ਕਰੀਏ ਕਿ ਤਣਾਅ ਹੁੰਦਾ ਕੀ ਆ, ਤਾਂ ਤਣਾਅ ਇੱਕ ਅਜਿਹੀ ਪਰੇਸ਼ਾਨੀ ਹੈਗੀ ਜਿਹਦੇ ਵਿੱਚ ਮਨੁੱਖ ਸੁਖਾਵਾਂ ਮਹਿਸੂਸ ਨਹੀਂ ਕਰਦਾ ਹੈਗਾ। ਕੋਈ ਵੀ ਕੰਮ, ਵਸਤੂ ਜਾਂ ਸੋਚ ਜਿਹੜੀ ਸਾਨੂੰ ਮਾਨਸਿਕ ਤੇ ਦਿਮਾਗੀ ਪਰੇਸ਼ਾਨੀ, ਗੁੱਸਾ ਜਾਂ ਘਬਰਾਹਟ ਦੀ ਹਾਲਤ ਵਿੱਚ ਲੈ ਜਾਵੇ, ਅਸੀਂ ਉਸਨੂੰ ਤਣਾਅ ਲਈ ਡਿਫਾਈਨ ਕਰਦੇ ਹਾਂ ਉਸ ਸ਼ਬਦਾਂ ਨੂੰ। ਤੇ ਜਦੋਂ ਅਸੀਂ ਮਤਲਬ ਕਿ ਨੋਰਮਲ ਤੋਂ ਅਬਨੋਰਮਲ ਵੱਲ ਚਲੇ ਜਾਂਦੇ ਹਾਂ, ਇੱਕ ਆਮ ਤੋਂ ਸਾਡੇ 'ਚ ਕੋਈ ਬਦਲਾਅ ਆਉਣੇ ਸ਼ੁਰੂ ਹੋ ਜਾਂਦੇ ਨੇ, ਤਾਂ ਉਹ ਤਣਾਅ ਦਾ ਰੂਪ ਧਾਰਨ ਕਰ ਲੈਂਦੇ ਨੇ। ਜੇ ਇਹਦੇ ਅਲੱਗ ਅਲੱਗ ਅੰਕੜਿਆਂ ਜਾਂ ਕੀਤੀਆਂ ਗਈਆਂ ਖੋਜਾਂ ਦੀ ਗੱਲ ਕਰੀਏ ਤਾਂ ਅੱਜ ਜਿਹੜਾ ਪੂਰੇ ਮੁਲਕ ਦੇ ਵਿੱਚ ਬਹੁਤ ਮਤਲਬ ਕਿ ਬਹੁਤ ਨਾ ਮਾਤਰ ਗਿਣਤੀ ਹੋਏਗੀ ਜਿਹੜਾ ਮਨੁੱਖ ਕਦੇ ਨਾ ਕਦੇ ਤਣਾਅ ਦਾ ਸ਼ਿਕਾਰ ਨਾ ਹੋਇਆ ਹੋਵੇ। ਮੈਂ ਕੁਝ ਅੰਕੜੇ ਪੇਸ਼ ਕਰਨਾ ਚਾਹਾਂਗਾ ਜਿਹੜੇ ਇੱਕ ਵਿਸ਼ਵ ਪੱਧਰ ਤੇ ਜਾਂ ਸੂਬਿਆਂ ਦੇ ਪੱਧਰ ਤੇ ਜਾਂ ਇੱਕ ਦੇਸ਼ ਦੇ ਪੱਧਰ ਤੇ ਕੀਤੇ ਗਏ ਨੇ। ਨੈਸ਼ਨਲ ਇੰਸਟੀਚਿਊਟ ਆਫ ਮੈਂਟਲ ਹੈਲਥ ਐਂਡ ਨੈਰੋ ਸਾਇੰਸ ਵੱਲੋਂ ਭਾਰਤ ਦੇ 12 ਸੂਬਿਆਂ ਵਿੱਚ ਮਾਨਸਿਕ ਸਿਹਤ ਤੇ ਸਰਵੇਖਣ ਵਿੱਚ ਭਾਰਤ ਦੀ ਆਬਾਦੀ ਦਾ 2.7% ਹਿੱਸਾ ਤਣਾਅ ਵਰਗੇ ਮਾਨਸਿਕ ਵਿਕਾਰ ਦਾ ਸ਼ਿਕਾਰ ਹੋ ਚੁੱਕਾ ਹੈ, ਜਦੋਂ ਕਿ 5.2% ਆਬਾਦੀ ਕਿਸੇ ਨਾ ਕਿਸੇ ਸਮੱਸਿਆ ਨਾਲ ਜੂਝ ਚੁੱਕੀ ਹੈ। ਭਾਵ ਭਾਰਤ ਦੇ 15 ਕਰੋੜ ਲੋਕਾਂ ਨੂੰ ਕਿਸੇ ਨਾ ਕਿਸੇ ਮਾਨਸਿਕ ਸਮੱਸਿਆ ਕਾਰਨ ਤੁਰੰਤ ਡਾਕਟਰੀ ਸਹਾਇਤਾ ਦੀ ਲੋੜ ਹੈ। ਇਸ ਤੋਂ ਇਲਾਵਾ ਇਸਦਾ ਪ੍ਰਮੁੱਖ ਕਾਰਨ ਇਸ ਖੋਜ ਦੇ ਵਿੱਚ ਦੱਸਿਆ ਗਿਆ ਕਿ ਭਾਰਤ ਵਿੱਚ ਵੱਡੇ ਪੱਧਰ ਤੇ ਹੋ ਰਹੀਆਂ ਤਬਦੀਲੀਆਂ ਦੱਸੀਆਂ ਗਈਆਂ ਨੇ, ਸ਼ਹਿਰ ਫੈਲ ਰਹੇ ਨੇ, ਆਧੁਨਿਕ ਸਹੂਲਤਾਂ ਵੱਧ ਰਹੀਆਂ ਨੇ ਔਰ ਇਸ ਤੋਂ ਇਲਾਵਾ ਲੋਕ ਵੱਡੀ ਗਿਣਤੀ ਵਿੱਚ ਆਪਣੇ ਪਿੰਡ ਤੇ ਸ਼ਹਿਰ ਨੂੰ ਛੱਡ ਨਵੇਂ ਸ਼ਹਿਰਾਂ ਵਿੱਚ ਵੱਸ ਰਹੇ ਨੇ। ਇਸ ਸਭ ਦਾ ਅਸਰ ਜਿਹੜਾ ਹੈਗਾ ਇਹ ਚੀਜ਼ ਨੂੰ ਅਫੈਕਟ ਕਰਦਾ, ਸਾਡਾ ਰਹਿਣ ਸਹਿਣ, ਸਾਡੀ ਜੀਵਨ ਸ਼ੈਲੀ ਆ ਜਿਹੜੀ ਉਹ ਸਾਡੇ ਜੀਵਨ ਨੂੰ ਅਫੈਕਟ ਜ਼ਰੂਰ ਕਰਦੀ ਹੈ, ਤਾਂ ਇਸ ਸਭ ਦਾ ਅਸਰ ਲੋਕਾਂ ਦੇ ਦਿਲ ਦਿਮਾਗ ਨੂੰ ਪ੍ਰਭਾਵਿਤ ਕਰ ਰਿਹਾ ਹੈ। ਇਸ ਤੋਂ ਇਲਾਵਾ WHO ਅਨੁਸਾਰ ਦੁਨੀਆ ਭਰ ਵਿੱਚ ਬੜੇ ਇਹ ਹੈਰਾਨੀਜਨਕ ਮਹਿਮਾਨ ਸਾਹਿਬ ਦੱਸਣਾ ਚਾਹਾਂਗਾ ਕਿ ਹੈਰਾਨੀਜਨਕ ਅੰਕੜੇ ਸਾਹਮਣੇ ਸਾਡੇ ਆਉਂਦੇ ਆ ਜਦੋਂ ਅਸੀਂ ਇਸ ਨੂੰ ਬੜੀ ਖੋਜ ਨਾਲ ਪੜ੍ਹਦੇ ਹਾਂ ਜਾਂ ਵਾਚਦੇ ਹਾਂ ਕਿ ਦੁਨੀਆ ਵਿੱਚ 10% ਗਰਭਵਤੀ ਔਰਤਾਂ ਤੇ 13% ਔਰਤਾਂ ਜਣੇਪੇ ਤੋਂ ਵੱਧ ਡਿਪਰੈਸ਼ਨ ਵਿੱਚ ਆਈਆਂ ਹਨ। ਇਸ ਤੋਂ ਇਲਾਵਾ ਸਿਹਤ ਸੰਗਠਨ ਮੁਤਾਬਕ ਸੰਸਾਰ ਭਰ ਵਿੱਚ ਹਰ 40ਵੇਂ ਸੈਕਿੰਡ ਵਿੱਚ ਇੱਕ ਖੁਦਕੁਸ਼ੀ ਹੁੰਦੀ ਹੈ। 15-29 ਸਾਲ ਦੇ ਉਮਰ ਦੇ ਵਰਗ ਵਿੱਚ ਮੌਤ ਦੀ ਦੂਸਰੀ ਵਜ੍ਹਾ ਖੁਦਕੁਸ਼ੀ ਹੈ, ਜੋ ਕਿ ਬਹੁਤ ਹੀ ਚਿੰਤਾਜਨਕ ਤੇ ਡਰਾਵਣਾ ਹੈ, ਜਿਸ ਨੂੰ ਅਸੀਂ ਆਏ ਦਿਨ ਅਖਬਾਰਾਂ ਦੀਆਂ ਸੁਰਖੀਆਂ ਦੇਖਦੇ ਹਾਂ ਔਰ ਭੁੱਲ ਜਾਂਦੇ ਹਾਂ। ਸਾਲ 2019 ਵਿੱਚ ਵਿਸ਼ਵ ਸਿਹਤ ਸੰਗਠਨ ਵੱਲੋਂ ਸੰਸਾਰ ਭਰ ਵਿੱਚ ਸਭ ਪਾਸੇ ਲੋਕਾਂ ਨੂੰ ਇਸ ਪ੍ਰਤੀ ਜਾਗਰੂਕ ਕਰਨ ਲਈ ਸੁਨੇਹਾ ਦਿੱਤਾ ਗਿਆ ਜੋ ਇਸ ਗੰਭੀਰ ਸਮੱਸਿਆ ਪ੍ਰਤੀ ਗੱਲ ਕਰਨੀ ਸ਼ੁਰੂ ਕਰਨ, ਕਿਉਂਕਿ ਬਹੁਤੇ ਲੋਕ
तनाव दे समय अपने नाल गल करन दी कोई व्यक्ति मौजूद नहीं हुंदा। उत्थे ही खुदकुशी वर्गे विचार दूजियां नाल सांझा करन लई लोक घबराउंदे जां झिझकदे हन, जदके माहिर मानदे हन कि गल्लां सांझियां तनाव घटदा है और खुदकुशी वर्गे जिहड़े जोखम ने ओह वी दूर हो जांदे ने। इस तों अलावा जिहड़ा तनाव सिर्फ असीं जां खुदकुशियां तक जां डिप्रैशन तक सीमित नहीं रहा, जर्नल ऑफ अमेरिकन मैडिकल एसोसिएशन अध्ययन अनुसार घट तंदुरुस्त मानसिक रोग और दिल तंदुरुस्त दिल वाले लोगों विच अटैक स्ट्रोक पैरालाइज वर्गियां बीमारियां ने जिहड़ियां ओह मानसिक तनाव जिहड़ा हैगा उहनां लई वधेरे जिम्मेवार पाया गया है। सो यह चीजा सानू समझण दी लोड़ है कि जिहड़ा हैगा अज स्ट्रैस आ जिहड़ा साडा ओह जीवन दे विच किन्ना क अफेक्ट कर रहा, साडी जीवन शैली नूं किन्ना क प्रभावित कर रहा। ਇਹ ਸਭ ਕਾਰਨ ਨੇ ਇਹਨਾਂ ਨੂੰ ਮੈਂ ਆਪਣੇ ਬੜੇ ਸੰਖੇਪ ਢੰਗ ਦੇ ਵਿੱਚ ਡਿਫਾਈਨ ਕਰਨ ਦੀ ਔਰ ਇਹਨਾਂ ਦੇ ਕੁਝ ਅੰਕੜੇ ਸਾਹਮਣੇ ਰੱਖਣ ਦੀ ਕੋਸ਼ਿਸ਼ ਕੀਤੀ ਹੈ ਜੀ। ਜੀ ਜੀ ਬਹੁਤ ਬਹੁਤ ਖੂਬਸੂਰਤ ਤੁਸੀਂ ਅਸਲ ਵਿੱਚ ਉਹਦਾ ਜਿਹੜਾ ਸੈਂਟਰ ਪੀਸ ਹੈ ਵੀ ਇਹ ਕਿੰਨੇ ਲੋਕਾਂ ਨੂੰ ਪ੍ਰਭਾਵਿਤ ਕਰ ਰਿਹਾ ਤੇ ਇਹਦੇ ਤੋਂ ਪਤਾ ਲੱਗਦਾ ਵੀ ਸ਼ਾਇਦ ਹੀ ਕੋਈ ਇਹਦੇ ਤੋਂ ਬਚਿਆ ਹੋਵੇ ਤੇ ਜੀਵਨ ਸ਼ੈਲੀ ਅੱਜ ਦੀ ਜਿਹੜੀ ਹੈਗੀ ਹੈ ਮਾਡਰਨ ਜਿਹੜੀ ਹੈਗੀ ਹੈ ਉਹ ਆਪਣੇ ਆਪ 'ਚ ਸਟ੍ਰੈਸ ਭਰਪੂਰ ਹੈ। ਕਾਰਨ ਉਹਦੇ ਅਨੇਕ ਹੋਣਗੇ, ਹਰ ਵਿਅਕਤੀ ਦੇ ਆਪਣੇ ਆਪਣੇ ਹੋਣਗੇ, ਲੇਕਿਨ ਉਹਨਾਂ ਦਾ ਜੋ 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 ਨਤੀਜਾ ਜਿਹੜਾ ਨਿਕਲਦਾ ਹੈਗਾ ਉਹ ਜ਼ਰੂਰ ਹੈ। ਤੁਸੀਂ ਕਿਸੇ ਮੇਰਾ ਖਿਆਲ ਕੋਈ ਸਰਵੇ ਕਰਨ ਵਾਲੀਆਂ ਜਿਵੇਂ ਤੁਸੀਂ ਜ਼ਿਕਰ ਕੀਤਾ ਕੰਪਨੀਆਂ ਦਾ, ਉਹਨਾਂ ਦੇ ਕੋਲ ਭਾਵੇਂ ਸਾਧਨ ਨੇ ਉਹਨਾਂ ਉਹ ਸਾਰੀ ਇਨਫੋਰਮੇਸ਼ਨ ਨੂੰ ਇਕੱਠਿਆਂ ਕਰਨ ਵਾਸਤੇ, ਤੇ ਸਾਨੂੰ ਅੰਕੜਿਆਂ ਦੇ ਵਿੱਚ ਵੀ ਉਹ ਗੱਲ ਪਤਾ ਲੱਗਦੀ ਹੈ, ਪਰ ਅਸੀਂ ਆਪਣੇ ਆਪ ਨਾਲ ਜਾਂ ਆਲੇ ਦੁਆਲੇ ਨਾਲ ਅਸੀਂ ਝਾਤੀ ਮਾਰ ਕੇ ਵੇਖ ਲਈਏ ਤੇ ਲੱਗਦਾ ਵੀ ਇਹਦੇ ਵਿੱਚੋਂ ਸ਼ਾਇਦ ਹੀ ਕੋਈ ਐਸਕੇਪ ਕਰ ਰਿਹਾ ਹੋਵੇ, ਨਹੀਂ ਤਾਂ ਸਾਰੇ ਹੀ ਅਸੀਂ ਉਹਦੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਹਦੇ ਤੋਂ ਪ੍ਰਭਾਵਿਤ ਹੈ। ਪਰ ਮੈਨੂੰ ਇਉਂ ਵੀ ਲੱਗਦਾ ਵੀ ਇਹ ਸਾਰੇ ਦਾ ਸਾਰਾ ਜਿਹੜਾ ਸਟ੍ਰੈਸ ਵਾਲਾ ਜਿਹੜਾ ਜਿਵੇਂ ਤੁਸੀਂ ਜ਼ਿਕਰ ਕੀਤਾ ਇਹਦਾ ਸਾਰਾ ਕੁਛ ਉਹ ਵੀ ਹੈ, ਪਰ ਸਾਰੇ ਦਾ ਸਾਰਾ ਸਟ੍ਰੈਸ ਜਿਹੜਾ ਹੈਗਾ ਇਹ ਮਾੜਾ ਵੀ ਨਹੀਂ, ਕਿਉਂਕਿ ਇਹ ਇਹ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਫੋਕਸ ਵਿੱਚ ਲਿਆਉਂਦੀ ਹੈ ਤੁਹਾਨੂੰ ਕਿਸੇ ਚੀਜ਼ ਦੇ ਵਿੱਚ। ਸੋ ਉਹਦਾ ਪੋਜ਼ਿਟਿਵ ਪੱਖ ਵੀ ਹੈ। ਆਪਾਂ ਇਮਤਿਹਾਨ ਦਾ ਵੇਖ ਲਈਏ, ਇਮਤਿਹਾਨ ਤੋਂ ਪਹਿਲਾਂ ਸਟ੍ਰੈਸ ਆਉਣਾ ਜ਼ਰੂਰੀ ਹੈ, ਲਾਜ਼ਮੀ ਹੈ ਔਰ ਕੁਦਰਤੀ ਹੈ, ਆਪਾਂ ਸਭ ਸਮਝਦੇ ਹੈਗੇ ਹਾਂ, ਪਰ ਆਪਾਂ ਨੂੰ ਪਤਾ ਹੈ ਵੀ ਉਹ ਸਟ੍ਰੈਸ ਦੀ ਵਜ੍ਹਾ ਕਰਕੇ ਸਾਡਾ ਫੋਕਸ ਜਿਹੜਾ ਹੈਗਾ ਸਟਿਮੂਲੇਟ ਹੁੰਦਾ ਔਰ ਸਾਡੇ ਵਿੱਚ ਜਿਹੜੀਆਂ ਸ਼ਕਤੀਆਂ ਜਿਹੜੀਆਂ ਸਾਡੀਆਂ ਸਾਨੂੰ ਪਤਾ ਵੀ ਨਹੀਂ ਹੁੰਦੀਆਂ ਗੀਆਂ ਉਹ ਸਾਡੀਆਂ ਸਹਾਇਕ ਬਣਦੀਆਂ ਨੇ ਔਰ ਅਸੀਂ ਮਤਲਬ ਔਖੀ ਤੋਂ ਔਖੀ ਸਿਚੁਏਸ਼ਨ ਨੂੰ ਵੀ ਕਿਉਂਕਿ ਮਨੁੱਖ ਦੇ ਵਿੱਚ ਇੱਕ ਜਿਹੜਾ ਡਿਫੈਂਸਿਵ ਸਿਸਟਮ ਹੈ ਉਹ ਆਪਣੇ ਆਪ ਐਕਟੀਵੇਟ ਹੋ ਜਾਂਦਾ, ਸਟਿਮੂਲੇਟ ਹੋ ਜਾਂਦਾ ਔਰ ਉਹਦੇ ਨਾਲ ਸਟਰਗਲ ਵੀ ਕਰਦਾ ਔਰ ਸਾਡਾ ਉਹ ਬਚਾਅ ਵੀ ਕਰਦਾ। ਜੀ ਜੀ ਸਰ ਬਿਲਕੁਲ ਮੈਂ ਸਹਿਮਤ ਹਾਂ ਤੁਹਾਡੀ ਗੱਲ ਨਾਲ। ਇਹ ਬੇਸ਼ੱਕ ਅਸੀਂ ਕਹਿੰਦੇ ਹਾਂ ਕਿ ਕਿਤੇ ਨਾ ਕਿਤੇ ਅਸੀਂ ਤਨਾਗ੍ਰਸਤ ਹੁੰਦੇ, ਸਟ੍ਰੈਸ ਜਿਹੜਾ ਹੈਗਾ ਸਾਨੂੰ ਅੱਗੇ ਵਧਣ ਦੇ ਵਿੱਚ ਵੀ ਸਹਾਈ ਹੁੰਦਾ, ਪਰ ਇਸ ਨੂੰ ਅਸੀਂ ਕੁਦਰਤੀ ਕੋਈ ਅਲਾਮਤ ਦਾ ਦਰਜਾ ਨਹੀਂ ਦੇ ਸਕਦੇ ਕਿ ਕੁਦਰਤ ਵੱਲੋਂ ਅਲਾਮਤ ਆ। ਮੈਂ ਸਮਝਦਾ ਕਿ ਸਾਡੀ ਜਿਹੜੀ ਹੈਗੀ ਤਨਾਜ ਸਾਡੇ ਤੇ ਹਾਵੀ ਜਦੋਂ ਹੋ ਜਾਂਦਾ, ਸਾਡੀਆਂ ਸਾਡੇ ਜਿਹੜੇ ਸਰੀਰਕ ਤੰਦਰੁਸਤੀ ਹੈ ਜਾਂ ਸਰੀਰਕ ਕੰਮ ਕਰਨ ਦੀ ਸ਼ਮਤਾ ਨੂੰ ਪ੍ਰਭਾਵਿਤ ਕਰ ਦਿੰਦਾ ਔਰ ਘਟਾ ਦਿੰਦਾ, ਫਿਰ ਕਿਤੇ ਨਾ ਕਿਤੇ ਇਹ ਸਾਡੇ ਜਿਹੜਾ ਨਕਾਰਾਤਮਕ ਪ੍ਰਭਾਵ ਪਾਉਂਦਾ ਸਾਡੇ ਸਰੀਰ ਤੇ। ਤਾਂ ਇਸ ਸਭ ਲਈ ਮੈਂ ਆਪਣੀ ਜਿਹੜਾ ਹੈਗਾ ਜੀਵਨ ਸ਼ੈਲੀ ਹੈ ਸਾਡਾ ਰਹਿਣ ਸਹਿਣ ਦਾ ਢੰਗ ਆ ਜਿਹੜਾ ਮੈਂ ਸਭ ਤੋਂ ਵੱਧ ਸਮਝਦਾ ਕਿ ਇਸ ਨੂੰ ਪ੍ਰਭਾਵਿਤ ਕੀਤਾ, ਕਿ ਜੀਵਨ ਸ਼ੈਲੀ ਹੈ ਜਿਹੜੀ ਸਾਡੀ ਉਹ ਪ੍ਰਭਾਵਿਤ ਕਰ ਰਹੀ ਹੈ ਸਾਡੇ ਨੂੰ, ਕਿਉਂਕਿ ਜਿਹੋ ਜਿਹੇ ਅਸੀਂ ਵਾਤਾਵਰਨ ਦੇ ਵਿੱਚ ਰਹਾਂਗੇ, ਜਿਹੋ ਜਿਹਾ ਸਾਡਾ ਆਲਾ ਦੁਆਲਾ ਹੋਏਗਾ, ਜਿਹੋ ਜਿਹਾ ਅਸੀਂ ਦੇਖਦੇ ਹਾਂ, ਜਿਹੋ ਜਿਹਾ ਅਸੀਂ ਕਰਦੇ ਹਾਂ ਜਾਂ ਕਰਦਾ ਵੇਖਦੇ ਹਾਂ ਸੁਣਦੇ ਹਾਂ, ਉਹਨਾਂ ਦੇ ਪ੍ਰਭਾਵ ਜਿਹੜੇ ਕੁਦਰਤੀ ਨੇ ਸਾਡੇ ਆਪਣੇ ਆਪ ਤੇ ਪੈਣੇ ਸ਼ੁਰੂ ਹੋ ਜਾਂਦੇ ਨੇ। ਤਾਂ ਜਦੋਂ ਅਸੀਂ ਆਲਾ ਦੁਆਲਾ ਦੇਖਦੇ ਹਾਂ ਤਾਂ ਲੋਕ ਨੇ ਜਿਹੜੇ ਉਹ ਆਪਣੇ ਕੰਮਾਂ ਕਾਰਾਂ ਦੇ ਵਿੱਚ ਸਹੂਲਤਾਂ ਦੀ ਹੋੜ ਵਿੱਚ ਮਨੁੱਖੀ ਲਾਲਸਾਵਾਂ ਜਿਹੜੀਆਂ ਅੱਜ ਵੱਧ ਗਈਆਂ ਨੇ, ਸੁਭਾਵਿਕ ਆ ਇੱਕ ਵਿਅਕਤੀ ਆ ਜਿਹੜਾ ਉਹਦੇ ਮਨ ਦੇ ਵਿੱਚ ਹੋਣਾ ਵੀ ਚਾਹੀਦਾ ਵੈਸੇ ਇੱਕ ਪੱਖ ਦੇਖਿਆ ਜਾਵੇ ਕਿ ਤੁਹਾਡੇ ਚ ਮਨ ਦੇ ਵਿੱਚ ਅੱਗੇ ਵਧਣ ਦੀ ਅਗਰ ਅੱਗੇ ਵਧਣਾ ਤਰੱਕੀ ਕਰਨੀ ਆ ਤਾਂ ਥੋੜੀ ਬਹੁਤੀ ਹੋੜ ਆ ਜਿਹੜੀ ਉਹ ਲਾਲਸਾਵਾਂ ਜਗਾਉਣੀਆਂ ਪੈਂਦੀਆਂ ਨੇ, ਸੰਘਰਸ਼ ਸਟਰਗਲ ਕਰਨਾ ਪੈਂਦਾ, ਪਰ ਕਈ ਵਾਰ ਇੰਨੀਆਂ ਤਾਂ ਜ਼ਿਆਦਾ ਵੱਧ ਜਾਂਦੀਆਂ ਨੇ
ਇਹ ਜਿਹੜੀਆਂ ਸਾਡੀਆਂ ਪਰਿਵਾਰਕ ਜ਼ਿੰਮੇਵਾਰੀਆਂ ਸਮਾਜਿਕ ਜ਼ਿੰਮੇਵਾਰੀਆਂ ਨੇ ਉਹਨਾਂ ਤੋਂ ਅਸੀਂ ਕਈ ਵਾਰ ਪਿੱਛੇ ਰਹਿ ਜਾਂਦੇ ਹਾਂ। ਸਾਡਾ ਲਿਵਿੰਗ ਆਫ ਸਟੈਂਡਰਡ ਆ ਜਿਹੜਾ ਉਹਨੂੰ ਅਸੀਂ ਕਈ ਵਾਰ ਆਪਣੀ ਆਮਦਨ ਨੂੰ ਦੇਖਦੇ ਹੋਏ ਬਹੁਤ ਜ਼ਿਆਦਾ ਅਪਗ੍ਰੇਡ ਕਰ ਜਾਂਦੇ ਹਾਂ। ਉਹਦੇ ਵਿੱਚ ਫਿਰ ਕੀ ਕਰਨਾ ਪੈਂਦਾ ਸਾਨੂੰ, ਨਾਲ ਦੀ ਨਾਲ ਸਾਨੂੰ ਆਮਦਨ ਦੇ ਸੋਰਸ ਵੀ ਵਧਾਉਣੇ ਪੈਂਦੇ ਨੇ। ਸਾਡੇ ਆਮਦਨ ਦੇ ਸੋਰਸ ਵਧਾਉਣ ਲਈ ਤਾਂ ਜ਼ਾਹਿਰ ਹੈ ਕਿ ਸਾਨੂੰ ਜਿਹੜਾ ਆਪਣਾ ਲਾਈਫ ਦਾ ਸਮਾਂ, ਜਿਹੜਾ ਦਿਨ ਦਾ ਸਮਾਂ ਜਿਹੜਾ ਸਾਨੂੰ ਮਿਲੇ, ਤਾਂ ਇੱਕ ਦਿਨ ਦੇ ਵਿੱਚ 24 ਘੰਟੇ ਹੀ ਨੇ, ਅਸੀਂ ਕਿੰਨਾ ਕੁ ਵਧਾ ਲਾਂਗੇ। ਅਗਰ ਉਸ ਸਮੇਂ ਦੇ ਵਿੱਚ ਕੰਮ ਕਰਨ ਦੀ ਸ਼ਮਤਾ ਵਧਾਵਾਂਗੇ ਤਾਂ ਸਾਡੇ ਪਰਿਵਾਰਕ ਰਿਲੇਸ਼ਨ ਵੀ ਉਹਦੇ ਨਾਲ ਜਿਹੜੇ ਹੈਗੇ ਆ ਅਫੈਕਟ ਹੋਣਗੇ, ਸਾਡੇ ਸਮਾਜਿਕ ਜੀਵਨ ਆ ਜਿਹੜਾ ਉਹ ਵੀ ਅਫੈਕਟ ਹੋਵੇਗਾ। ਅਸੀਂ ਪੂਰੇ ਸਹੀ ਸਮੇਂ ਤੇ ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ ਜੋ ਸਮਾਂ ਦੇਵਾਂਗੇ ਉਹ ਨਹੀਂ ਦੇ ਪਾਵਾਂਗੇ, ਤਾਂ ਕਿਤੇ ਨਾ ਕਿਤੇ ਅਸੀਂ ਉਹ ਕੰਮ ਦਾ ਸਟ੍ਰੈਸ ਜਿਹੜਾ ਸਾਡੇ ਦਿਮਾਗ ਦੇ ਉੱਪਰ ਹਾਵੀ ਹੋ ਜਾਣਾ, ਇੱਕ ਨਾ ਇੱਕ ਦਿਨ ਉਹ ਇੱਕ ਤਣਾਅ ਦਾ ਰੂਪ ਧਾਰਨ ਕਰ ਲੈਂਦਾ ਹੈਗਾ। ਇਸ ਤੋਂ ਬਿਨਾਂ ਅਲੱਗ ਹੋਰ ਵੀ ਬੜੇ ਫੈਕਟਰ ਨੇ ਜਿਹੜੇ ਇਸ ਤਣਾਅ ਦਾ ਰੂਪ ਧਾਰਨ ਕਰਦੇ ਆ। ਅਗਲੀ ਗੱਲ ਸਰ ਮੈਂ ਜੇ ਗੱਲ ਕਰਾਂ ਤਾਂ ਸੋਸ਼ਲ ਜਿਹੜਾ ਮੀਡੀਆ ਹੈ ਉਸ ਚੀਜ਼ ਦਾ ਵੀ ਇੱਕ ਅਹਿਮ ਰੋਲ ਆ ਸਾਡੀ ਲਾਈਫ ਦੇ ਵਿੱਚ। ਬੇਸ਼ੱਕ ਅੱਜ ਅਸੀਂ ਜਿਹੜਾ ਇਹ ਸੋਸ਼ਲ ਮੀਡੀਆ ਜਾਂ ਇਹਦੇ ਨਾਲ ਜਿਹੜਾ ਹੈਗਾ ਇੰਟਰਨੈਟ ਦੀ ਦੁਨੀਆ ਦੇ ਨਾਲ ਅਸੀਂ ਵਿਸ਼ਵੀਕਰਨ ਦੇ ਦੌਰ ਦੇ ਵਿੱਚ ਇੱਕ ਦੁਨੀਆ ਮੁੱਠੀ ਵਿੱਚ ਕਰ ਲਈਏ, ਦੂਰ ਦੁਰਾਡੇ ਸਾਡੇ ਬੈਠੇ ਪਿਆਰਿਆਂ ਨਾਲ ਅਸੀਂ ਬੜੀ ਨੇੜਤਾ ਮਹਿਸੂਸ ਕਰਦੇ ਹਾਂ ਇਹਨਾਂ ਸੋਸ਼ਲ ਸਾਈਟਾਂ ਦੇ ਨਾਲ। ਪਰ ਇਹਦਾ ਦੂਜਾ ਜਿਹੜਾ ਪੱਖ ਆ, ਇੱਕ ਹਰੇਕ ਚੀਜ਼ ਦੇ ਦੋ ਪਹਿਲੂ ਹੁੰਦੇ ਨੇ, ਇੱਕ ਪੱਖ ਦੇ ਨਾਲ ਸਾਨੂੰ ਬੜੇ ਇਹਦੇ ਸਕਾਰਾਤਮਕ ਨਤੀਜੇ ਆਏ ਆ, ਪਰ ਦੂਸਰੇ ਨਤੀਜੇ ਜੇ ਅਸੀਂ ਐਕਚੁਅਲ ਦੇ ਵਿੱਚ ਦੇਖੀਏ, ਦੂਰ ਦੁਰਾਡੇ ਬੈਠੇ ਦੋਸਤਾਂ ਨਾਲ ਤਾਂ ਅਸੀਂ ਸੰਪਰਕ ਕਾਇਮ ਕਰ ਲਿਆ, ਸਾਨੂੰ ਮਹਿਸੂਸ ਹੁੰਦਾ ਕਿ ਸਾਡੇ ਕੋਲ ਨੇ, ਪਰ ਇੱਕ ਕਮਰੇ ਦੇ ਵਿੱਚ, ਇੱਕ ਬੈਡਰੂਮ ਦੇ ਵਿੱਚ ਜਦ ਅਸੀਂ ਕਦੇ ਨਾ ਕਦੇ ਅਸੀਂ ਫਿਲਮਾਂ ਦੇ ਵਿੱਚ ਨੈਚੁਰਲ ਜੀਵਨ ਦੇ ਵਿੱਚ ਵੀ ਦੇਖਦੇ ਹਾਂ, ਇੱਕ ਪਤੀ ਪਤਨੀ ਜਿਹੜੇ ਹੈਗੇ ਆ ਉਹ ਆਪਣੇ ਆਪ ਨੂੰ ਮਹਿਸੂਸ ਨਹੀਂ ਕਰਦੇ, ਆਪਣੇ ਆਪ ਫੋਨਾਂ ਦੇ ਵਿੱਚ ਲੱਗੇ ਹੋਏ ਆ, ਸੋਸ਼ਲ ਸਾਈਟਾਂ ਦੇ ਜੁੜੇ ਹੋਏ ਆ, ਤਾਂ ਮੈਂ ਸਮਝਦਾ ਕਿ ਇੱਕ ਦੀਵਾਰ ਦਾ ਰੂਪ ਵੀ ਜਿਹੜਾ ਹੈਗਾ ਇਹ ਧਾਰਨ ਕਰ ਚੁੱਕੀਆਂ ਨੇ ਸੋਸ਼ਲ ਸਾਈਟਾਂ। ਅਸੀਂ ਜਿਹੜਾ ਹੈਗਾ ਸਾਡਾ ਫ੍ਰੀ ਸਮਾਂ ਹੈਗਾ, ਪਰਿਵਾਰ ਦੇ ਵਿੱਚ ਬੈਠੇ ਹੋਏ ਬੱਚੇ ਆਪਣੇ ਟੈਬ ਦੇ ਵਿੱਚ ਚਲਾ ਰਹੇ ਆ, ਗੇਮ ਖੇਡ ਰਹੇ ਆ, ਪੇਰੈਂਟਸ ਨੇ ਜਿਹੜੇ ਉਹ ਆਪਣੇ ਪਸੰਦੀਦਾ ਸੋਸ਼ਲ ਸਾਈਟਾਂ ਵਿੱਚ ਵਿਅਸਤ ਨੇ। ਅਗਰ ਉਹੀ ਸਮਾਂ ਜਿਹੜਾ ਹੈਗਾ ਅਸੀਂ ਪਰਿਵਾਰ ਦੇ ਵਿੱਚ ਗੱਲਾਂ ਬਾਤਾਂ ਕਰੀਏ, ਜਿਹੜੇ ਆਪਣੀਆਂ ਜੀਵਨ ਦੀਆਂ ਸਮੱਸਿਆਵਾਂ ਜੀਵਨ ਦੇ ਕੰਮ ਕਾਰ ਸਾਂਝੇ ਕਰਦੇ ਹਾਂ, ਤਾਂ ਸਾਨੂੰ ਬਹੁਤ ਤਰ੍ਹਾਂ ਦਾ ਆਰਾਮ ਮਹਿਸੂਸ ਹੋ ਸਕਦਾ, ਪਰ ਇਸ ਚੀਜ਼ ਨੇ ਵੀ ਸਾਨੂੰ ਕਿਤੇ ਨਾ ਕਿਤੇ ਅਫੈਕਟ ਕੀਤਾ ਹੈ। ਬਿਲਕੁਲ, ਇਹ ਸਾਰੀਆਂ ਚੀਜ਼ਾਂ ਸਾਨੂੰ ਪ੍ਰਭਾਵਿਤ ਕਰਦੀਆਂ ਨੇ। ਉਹਦੇ ਮੈਨੂੰ ਲੱਗਦੇ ਵੀ ਇੱਕ ਜਿਹੜੀ ਅੱਜ ਦੇ ਆਧੁਨਿਕ ਮਨੁੱਖ ਦੀ ਜਿਹੜੀ ਇੰਸਟੈਂਟਲੀ ਚੀਜ਼ਾਂ ਨੂੰ ਪ੍ਰਾਪਤ ਕਰਨ ਦੀ, ਉਹਨਾਂ ਨੂੰ ਵੇਖਣ ਦੀ, ਉਹਨਾਂ ਨੂੰ ਹਾਸਲ ਕਰਨ ਦੀ ਜਿਹੜੀ ਇੱਕ ਕਾਹਲ ਹੈ, ਜਿਹੜੀ ਇੱਕ ਐਂਗਜ਼ਾਇਟੀ ਹੈ, ਉਹ ਇੰਨੀ ਵੱਧ ਹੈ। ਤੁਸੀਂ ਮਸਲਨ ਕੋਈ ਖਬਰ ਆਈ ਹੋਈ ਹੈ ਕਿਸੇ ਕਿਸਮ ਦੀ, ਅਤੇ ਉਸ ਖਬਰ ਵਿੱਚ ਤੁਸੀਂ ਤੁਹਾਡੀ ਦਿਲਚਸਪੀ ਹੈ, ਅਤੇ ਜਦੋਂ ਤੁਸੀਂ ਆਪਾਂ ਖਬਰ ਸੁਣ ਰਹੇ ਹੁੰਦੇ ਹੈ, ਸਾਨੂੰ ਲਗਾਤਾਰ ਫਿਰ ਉਹਦਾ ਮਤਲਬ ਜਲਦੀ ਤੋਂ ਜਲਦੀ ਉਹਦਾ ਇੰਸਟੈਂਟਲੀ ਸਾਰੀਆਂ ਚੀਜ਼ਾਂ ਦਾ ਪਤਾ ਲੱਗ ਸਕੇ, ਉਹਦਾ ਅੱਗਾ, ਉਹਦਾ ਪਿੱਛਾ, ਉਹਦਾ ਸਾਰਾ ਕੁਛ। ਮਤਲਬ ਇੱਕ ਗੱਲ ਜਿਹਦੀ ਬਾਰੇ ਅਸੀਂ ਸੋਚਿਆ ਵੀ ਨਹੀਂ ਸੀ ਅੱਜ ਤੋਂ 10 ਮਿੰਟ ਪਹਿਲਾਂ ਫਰਜ਼ ਕੀਤਾ, ਉਹ ਗੱਲ ਸਾਡੀ ਪ੍ਰਾਈਮ ਫੋਕਸ ਵਿੱਚ ਆਉਂਦੀ ਹੈ। ਅਸੀਂ ਦੂਜੀਆਂ ਚੀਜ਼ਾਂ ਛੱਡ ਕੇ ਯਕਦਮ ਉਸ ਗੱਲ ਬੰਨੀ ਜਾਂਦੇ ਹਾਂ, ਔਰ ਫਿਰ ਉਹਦੇ ਉੱਪਰ ਗ੍ਰੈਸਪ ਕਰਨਾ ਚਾਹੁੰਦੇ ਹਾਂ ਵੀ ਜਿੰਨਾ ਜਲਦੀ ਤੋਂ ਜਲਦੀ ਮੈਨੂੰ ਡਾਈਜੈਸਟ ਮੈਂ ਕਰ ਸਕਾਂ ਇਹ ਸਾਰੀ ਗੱਲ ਨੂੰ, ਮੈਨੂੰ ਇਹਦਾ ਪਤਾ ਲੱਗ ਸਕੇ। ਇਹ ਜਿਹੜੀ ਆਪਣੇ ਆਪ ਵਿੱਚ ਜਿਹੜੀ ਇੱਕ ਮਾਨਸਿਕ ਪ੍ਰਵਿਰਤੀ ਮੈਂ ਕਹੂੰਗਾ, ਜਿਹੜੀ ਇਸ ਕਿਸਮ ਦੀ ਅੱਜ ਦੇ ਮਾਡਰਨ ਮਨੁੱਖ ਦੇ ਵਿੱਚ ਡਿਵੈਲਪ ਕਰ ਰਹੀ ਹੈ, ਘਰ ਕਰ ਰਹੀ ਹੈ, ਆਪਣੀਆਂ ਰੂਟਸ ਲੈ ਰਹੀ ਹੈ, ਮੇਰਾ ਖਿਆਲ ਇਹ ਇੱਕ ਇਹ ਤਾਂ ਨਹੀਂ ਮੈਂ ਕਹਿ ਸਕਦਾ ਵੀ ਇਹਨੂੰ ਕੋਈ ਇਗਨੋਰ ਨਹੀਂ, ਕੋਈ ਇਹਨੂੰ ਇਗਨੋਰ ਨਹੀਂ ਕਰ ਸਕਦਾ ਗਾ, ਪਰ ਮੈਨੂੰ ਲੱਗਦੀ ਹੈ ਬਹੁਤ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਜਦੋਂ ਆਪਾਂ ਜਿਵੇਂ ਤੁਸੀਂ ਕਿਹਾ ਵੀ ਉਸੇ ਸਮੇਂ ਨੂੰ ਹੀ ਤੁਸੀਂ ਇਸਤੇਮਾਲ ਕਰਨਾ, ਕਿਸ ਕੰਮ ਲਈ ਤੁਸੀਂ ਕਰਦੇ ਹੋ, ਕਿਵੇਂ ਕਿਵੇਂ ਕਰਦੇ ਹੋ, ਜੇ ਆਪਾਂ ਉਹ ਸਾਰਾ ਕੁਛ ਬੈਲੈਂਸ ਕਰ ਲਵਾਂਗੇ ਤਾਂ ਉਹਦਾ ਰਿਜ਼ਲਟ ਕੁਛ ਹੋਰ ਹੋਣਗੇ, ਅਤੇ ਜੇ ਅਸੀਂ ਕਿਸੇ ਇੱਕ ਪਾਸੜ ਹੋ ਕੇ ਇੱਕ ਗੱਲ ਦੇ ਬੰਨੀ ਵਧੇਰੇ ਧਿਆਨ ਦੇ ਕੇ ਦੂਜੀਆਂ ਚੀਜ਼ਾਂ ਇਗਨੋਰ ਕਰਾਂਗੇ ਤਾਂ ਫਿਰ ਅਸੀਂ ਇੱਕ ਸਮਾਜਿਕ ਪ੍ਰਾਣੀ ਹੈ, ਉਹਦਾ ਸਾਨੂੰ ਭੁਗਤਣਾ ਜਿਹੜਾ ਹੈਗਾ ਉਹ ਵੀ ਭੁਗਤਣਾ ਪਵੇਗਾ। ਜੀ ਪ੍ਰੋਫੈਸਰ ਸਾਹਿਬ ਜੀ,
ਜੀ ਜੀ ਬਿਲਕੁਲ ਸਰ ਬਿਲਕੁਲ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ। ਜਿਹੜੀ ਗੱਲ ਹੈਗੀ ਆ ਅਸੀਂ ਆਲੇ ਦੁਆਲੇ ਤੋਂ ਹਰੇਕ ਚੀਜ਼ ਅਡੋਪਟ ਤਾਂ ਕਰ ਰਹੇ ਹਾਂ, ਅਡੋਪਟ ਕਰਨ ਦੀ ਸਾਡੀ ਜਿਹੜੀ ਹੋੜ ਆ ਉਹ ਦਿਨੋ ਦਿਨ ਵੱਧ ਰਹੀ ਆ, ਪਰ ਇੱਕ ਨੈਚੁਰਲ ਤੌਰ ਤੇ ਅਸੀਂ ਚੀਜ਼ ਨੂੰ ਸਮਝੀਏ, ਮਸ਼ੀਨ ਦੇ ਤੌਰ ਤੇ ਇੱਕ ਸਰੀਰ ਦੇ ਤੌਰ ਤੇ ਅਸੀਂ ਸਮਝੀਏ, ਅਗਰ ਅਸੀਂ ਹਰੇਕ ਚੀਜ਼ ਆਪਣੇ ਆਪ ਖਾਣਾ ਸ਼ੁਰੂ ਕਰ ਦਈਏ ਪਰ ਉਹਨੂੰ ਪਾਚਨ ਕਿਰਿਆ ਦਾ ਪ੍ਰੋਸੈਸ ਆ ਜਿਹੜਾ ਉਸ ਨੂੰ ਕਰਨ ਦਾ ਕੋਈ ਮੌਕਾ ਨਾ ਦਈਏ, ਤਾਂ ਕਿਤੇ ਨਾ ਕਿਤੇ ਉਸ ਚੀਜ਼ ਦਾ ਸਾਡਾ ਸਰੀਰ ਸਾਡੀ ਬੋਡੀ ਤੇ ਵੀ ਉਸਦਾ ਦੁਰਪ੍ਰਭਾਵ ਪਵੇਗਾ। ਮਸ਼ੀਨ ਦੇ ਵਿੱਚ ਜੇਕਰ ਕੋਈ ਸ਼ਮਤਾ ਜੀ ਕਿਸੇ ਚੀਜ਼ ਦੀ ਮਸ਼ੀਨ ਦੇ ਆਪਾਂ ਕਿਤੇ ਸ਼ਮਤਾ ਹੈਗੀ ਆ, ਜਿੰਨੀ ਉਹਦੀ ਸ਼ਮਤਾ ਹੋਏਗੀ ਉਸ ਸ਼ਮਤਾ ਦੇ ਮੁਤਾਬਕ ਹੀ ਅਡੋਪਟ ਕਰੇਗੀ। ਅਗਰ ਉਸ ਤੋਂ ਜ਼ਿਆਦਾ ਕੋਈ ਚੀਜ਼ ਅਸੀਂ ਉਸ ਨੂੰ ਗ੍ਰਹਿਣ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਉਹਦੇ ਬੈਡ ਇਫੈਕਟ ਪੈਣੇ ਸ਼ੁਰੂ ਹੋ ਜਾਂਦੇ ਆ। ਇਸ ਚੀਜ਼ ਦਾ ਵੀ ਸਾਨੂੰ ਬੈਲੈਂਸ, ਜਿਵੇਂ ਤੁਹਾਡੀ ਗੱਲ ਬੈਲੈਂਸ ਬਣਾਉਣਾ ਸਭ ਤੋਂ ਵੱਡੀ ਗੱਲ ਆ, ਜੇਕਰ ਅਸੀਂ ਚੱਲਦੇ ਹੋਏ ਬੈਲੈਂਸ ਬਣਾਉਂਦੇ ਆ ਲਾਈਫ, ਮੇਰੇ ਖਿਆਲ ਦੇ ਵਿੱਚ ਇੱਕ ਬੈਲੈਂਸ ਹੀ ਆ। ਅਸੀਂ ਕਹਿੰਦੇ ਹੁੰਦੇ ਹਾਂ ਕਿ ਗੱਡੀ ਦੇ ਪਹੀਆਂ ਦੀ ਤਰ੍ਹਾਂ ਹੁੰਦੀ ਆ, ਅਸੀਂ ਇੱਕ ਪਰਿਵਾਰ ਦੇ ਵਿੱਚ ਉਸ ਪਹੀਆਂ ਦੀ ਇੱਕ ਭੂਮਿਕਾ ਨਿਭਾਉਂਦੇ ਆ, ਅਗਰ ਉਹਦੇ ਚ ਕੋਈ ਅਨਬੈਲੈਂਸ ਕਿਤੋਂ ਵੀ ਪਾਸੋਂ ਹੋ ਜਾਂਦਾ ਤਾਂ ਇਫੈਕਟ ਤਾਂ ਜਿਹੜੇ ਉਹਦੇ ਸਾਰੇ ਰੂਟਸ ਹੁੰਦੀਆਂ ਨੇ, ਇਫੈਕਟ ਤਾਂ ਪੂਰਾ ਜਿਹੜਾ ਹੈਗਾ ਉਹਦਾ ਸਟਰਕਚਰ ਆ ਉਹ ਹੋ ਜਾਂਦਾ। ਤਾਂ ਇਹਦੇ ਨਾਲ ਹੋਰ ਵੀ ਬੜੀਆਂ ਕਾਰਨ ਮੈਂ ਦੱਸ ਸਕਦਾ ਜਿਹੜੇ ਅੱਜ ਤਣਾਅ ਦੇ ਵਿੱਚ ਦਾ ਕਾਰਨ ਬਣੇ ਨੇ ਜਾਂ ਬਣ ਰਹੇ ਨੇ ਜਾਂ ਜਿਹੜੀ ਸਾਨੂੰ ਸਮੱਸਿਆਵਾਂ ਪੇਸ਼ ਕਰ ਰਹੇ ਨੇ। ਜਿਵੇਂ ਸਰ ਮੈਂ ਗੱਲ ਕਰਾਂਗਾ ਕਿ ਅੱਜ ਦਾ ਜਿਹੜਾ ਜ਼ਮਾਨਾ ਹੈਗਾ, ਤਾਂ ਬੇਸ਼ੱਕ ਅਸੀਂ ਮਾਡਰਨ ਲੋਕ ਸਮਝਣ ਲੱਗ ਗਏ, ਪੜ੍ਹੇ ਲਿਖੇ ਹਾਂ ਅਸੀਂ, ਅਸੀਂ ਇਹ ਕਹਿੰਦੇ ਹਾਂ ਕਿ ਅੱਜ ਸਾਨੂੰ ਹਰ ਇੱਕ ਚੀਜ਼ ਦੀ ਜਾਣਕਾਰੀ ਆ, ਅਸੀਂ ਅੱਜ ਛੋਟੇ ਪਰਿਵਾਰਾਂ ਨੂੰ ਵੀ ਬੜੀ ਤਰਜੀਹ ਦੇ ਰਹੇ ਹਾਂ। ਅਸੀਂ ਇਕੱਲੇ ਰਹਿਣਾ ਪਸੰਦ ਕਰਦੇ ਹਾਂ, ਮੀਆਂ ਬੀਬੀ ਬੜੇ ਖੁਸ਼ੀ ਨਾਲ ਰਵਾਂਗੇ, ਜੋਬ ਕਰਾਂਗੇ, ਸਾਡਾ ਫੈਮਿਲੀ ਸੈਟਲ ਆ, ਕਿਉਂ ਅਸੀਂ ਜਿਹੜਾ ਹੈਗਾ ਉਹ ਸਾਂਝੇ ਪਰਿਵਾਰਾਂ ਵੱਲੋਂ ਚੱਲੀਏ, ਕਿਉਂਕਿ ਵਾਧੂ ਦਾ ਸਟ੍ਰੈਸ ਕਿਉਂ ਮੁੱਲ ਲਈਏ। ਇਹ ਪਰ ਇਸ ਚੀਜ਼ ਨੇ ਵੀ ਸਾਨੂੰ ਅਫੈਕਟ ਕੀਤਾ ਹੈ। ਕਦੇ ਵੀ ਜਿਹੜਾ ਹੈਗਾ ਜੀਵਨ ਆ ਸਾਡਾ ਉਹ ਇੱਕ ਚਾਲ ਨਹੀਂ ਚੱਲਦਾ, ਜਿਵੇਂ ਦਿਨ ਤੋਂ ਬਾਅਦ ਰਾਤ ਹੁੰਦੀ ਆ, ਧੁੱਪ ਤੋਂ ਬਾਅਦ ਹਨੇਰਾ ਹੋਣਾ ਕੁਦਰਤੀ ਨਿਯਮ ਨੇ, ਤਾਂ ਸਾਡੇ ਜੀਵਨ ਦੇ ਵਿੱਚ ਵੀ ਏਦਾਂ ਹੀ ਆ। ਜਦੋਂ ਜਦੋਂ ਅਸੀਂ ਖੁਸ਼ੀ ਦੇ ਪਲਾਂ ਦੇ ਵਿੱਚ ਅਸੀਂ ਆਪਣਾ ਜੀਵਨ ਨੂੰ ਬਤੀਤ ਕਰਦੇ ਹਾਂ ਤਾਂ ਸਾਲਾਂ ਲੰਘਦਿਆਂ ਨੂੰ, ਦਹਾਕੇ ਲੰਘਦਿਆਂ ਨੂੰ ਟਾਈਮ ਨਹੀਂ ਲੱਗਦਾ, ਸਾਨੂੰ ਮਹਿਸੂਸ ਵੀ ਨਹੀਂ ਹੁੰਦਾ ਵੀ ਕਿੱਦਾਂ ਦੱਸਾਂ ਵੀ ਹਾਂ ਸਾਲਾਂ ਦਾ ਅਸੀਂ ਜਿਹੜਾ ਜੀਵਨ ਆ ਉਹ ਬਤੀਤ ਕਰ ਲਿਆ। ਪਰ ਇੱਕ ਮੇਰੀ ਗੱਲ ਯਾਦ ਰੱਖਣਾ, ਤੁਸੀਂ ਕਦੇ ਵੀ ਜ਼ਿੰਦਗੀ ਦੇ ਵਿੱਚ ਜਦੋਂ ਕੋਈ ਵਕਤ ਇੱਦਾਂ ਦਾ ਆਉਂਦਾ ਕਿ ਉਹ ਵਕਤ ਵਿੱਚ ਅਸੀਂ ਕਿਸੇ ਨਾ ਕਿਸੇ ਗਮੀ ਦੇ ਵਿੱਚ ਗਮਗੀਨ ਹੋ ਜਾਂਦੇ ਹਾਂ, ਤਾਂ ਉਹ ਫਿਰ ਇੱਕ ਇੱਕ ਘੰਟਾ ਜਿਹੜਾ ਸਾਨੂੰ ਉਹ ਵੀ ਸਾਲਾਂ ਵਰਗਾ ਲੱਗਦਾ, ਤਾਂ ਉਸ ਵਕਤ ਜਿਹੜਾ ਇਕੱਲਾਪਨ ਮਹਿਸੂਸ ਕਰਦੇ ਹਾਂ ਅਸੀਂ, ਉਸ ਵਕਤ ਅਗਰ ਸਾਡੇ ਪਰਿਵਾਰਕ ਮੈਂਬਰ, ਸਾਡੇ ਰਿਸ਼ਤੇਦਾਰ, ਸਾਡੇ ਦੋਸਤ ਮਿੱਤਰ ਜਿਹੜੇ ਸਮੇਂ ਸਮੇਂ ਤੇ ਖੁਸ਼ੀਆਂ ਦੇ ਪਲਾਂ ਦੇ ਵਿੱਚ ਸਾਡੇ ਨਾਲ ਖੜਦੇ ਆ, ਤਾਂ ਉਸ ਵਕਤ ਅਗਰ ਉਹ ਸਾਥ ਦਿੰਦੇ ਆ ਤਾਂ ਜਿਹੜਾ ਔਖਾ ਸਮਾਂ ਵੀ, ਜਿਵੇਂ ਕਹਿੰਦੇ ਆ ਕਿ ਜਿਹੜਾ ਦੁੱਖ ਵੰਡਿਆ ਘੱਟ ਜਾਂਦਾ, ਅਗਰ ਉਹ ਸਾਨੂੰ ਸਾਥ ਮਿਲਦਾ ਤਾਂ ਅਸੀਂ ਜਿਹੜੀਆਂ ਪਰੇਸ਼ਾਨੀਆਂ ਨੇ ਸਾਡੇ ਤੇ ਉਹ ਨੈਚੁਰਲੀ ਨੇ, ਉਹ ਕੁਦਰਤੀ ਵੀ ਨੇ, ਉਹ ਸਰੀਰਕ ਵੀ ਨੇ, ਉਹ ਮਾਨਸਿਕ ਤੌਰ ਤੇ ਵੀ ਸਾਡੇ ਤੇ ਪਰੇਸ਼ਾਨੀਆਂ ਹਾਵੀ ਹੋ ਜਾਂਦੀਆਂ ਨੇ, ਤਾਂ ਫਿਰ ਉਹ ਵਿਚਾਰ ਵਟਾਂਦਰੇ ਨਾਲ ਅਸੀਂ ਕਾਫੀ ਜ਼ਿਆਦਾ ਉਹਨਾਂ ਤੇ ਕਾਬੂ ਕਰ ਲੈਂਦੇ ਹਾਂ, ਉਹਨਾਂ ਨੂੰ ਸਟ੍ਰੈਸ ਨੂੰ ਘਟਾ ਲੈਂਦੇ ਹਾਂ। ਇਸ ਤੋਂ ਇਲਾਵਾ ਸਾਡੀਆਂ ਜਿਹੜੀਆਂ ਬੁਰੀਆਂ ਆਦਤਾਂ ਨੇ, ਬੈਡ ਹੈਬਿਟ ਸਾਡੀਆਂ ਅਸੀਂ ਅਡੋਪਟ ਕਰ ਲੈਂਦੇ ਹਾਂ ਕਿਤੇ ਨਾ ਕਿਤੇ ਜਾਣੇ ਅਣਜਾਣੇ ਦੇ ਵਿੱਚ, ਚਾਹੇ ਉਹ ਅਸੀਂ ਅਡੋਪਟ ਕਰਦੇ ਹਾਂ। ਉਦਾਹਰਣ ਦੇ ਤੌਰ ਤੇ ਨਸ਼ਾ ਜਿਹੜਾ ਹੈਗਾ ਜਾਂ ਜੂਆ ਚੋਰੀ ਦੀ ਆਦਤ ਆ, ਈਵਨ ਕਿ ਝੂਠ ਬੋਲਣ ਦੀ ਆਦਤ ਵੀ ਕਦੇ ਨਾ ਕਦੇ ਤਣਾਅ ਦਾ ਕਾਰਨ ਬਣਦੀ ਆ, ਕਿਉਂਕਿ ਅੱਜ ਅਸੀਂ ਆਪਣੇ ਪਰਿਵਾਰ ਤੋਂ, ਆਪਣੇ ਮਾਪਿਆਂ ਤੋਂ ਝੂਠ ਬੋਲਦੇ ਹੋਏ ਕਿਸੇ ਨਸ਼ੇ ਜਾਂ ਜੂਆ ਚੋਰੀ ਦੀ ਆਦਤ ਵਿੱਚ ਗ੍ਰਸਤ ਹੋ ਜਾਂਦੇ ਹਾਂ, ਤਾਂ ਸਮਾਂ ਜਦੋਂ ਲੰਘਦਾ ਜਾਂਦਾ ਤਾਂ ਅਸੀਂ ਇੱਕ ਐਸੇ ਮੋੜ ਤੇ ਜਾ ਕੇ ਖੜ ਜਾਂਦੇ ਹਾਂ ਕਿ ਵਾਪਸ ਮੁੜਨਾ ਵੀ ਮੁਸ਼ਕਲ ਹੋ ਜਾਂਦਾ, ਔਰ ਅੱਗੇ ਅਸੀਂ ਵਧਣਾ ਨੀ ਚਾਹੁੰਦੇ ਹੁੰਦੇ ਔਰ ਚਾਹੁੰਦੇ ਹਾਂ ਕਿ ਵਾਪਸ ਮੁੜ ਜਾਈਏ, ਪਰ ਜਿਹੜਾ ਉਸ ਸਮਾਂ ਹੁੰਦਾ ਉਹ ਨਹੀਂ ਵਾਪਸ ਮੁੜਨ ਦਿੰਦਾ। ਔਰ ਜਾਂ ਕਦੇ ਜ਼ਿੰਦਗੀ ਦੇ ਵਿੱਚ ਝੂਠ ਬੋਲਿਆ, ਇੱਕ ਕਹਿੰਦੇ ਹੁੰਦੇ ਆ ਕਿ ਇੱਕ ਝੂਠ ਆ ਜਿਹੜਾ ਉਹ ਵਾਰ ਵਾਰ ਵਿਅਕਤੀ ਨੂੰ ਝੂਠ ਬੋਲਣ ਲਈ ਮਜਬੂਰ ਕਰਦਾ, ਔਰ ਇੱਕ ਦਿਨ ਆਪਣੇ ਆਪ ਹੀ ਉਸ ਝੂਠ ਦੇ ਜਿਹੜੇ ਜਾਲ ਦੇ ਵਿੱਚ ਇੱਕ ਵਿਅਕਤੀ ਫਸ ਜਾਂਦਾ। ਤਾਂ ਅੰਤ ਦੇ ਵਿੱਚ ਅਸੀਂ ਪਹਿਲਾਂ ਜਿਹੜੀਆਂ ਇੱਕ ਅੰਕੜੇ ਪੇਸ਼ ਕੀਤੇ ਨੇ ਖੁਦਕੁਸ਼ੀਆਂ ਦੀ ਗੱਲ ਕੀਤੀ ਆ, ਤਾਂ ਫਿਰ ਅਗਰ ਉਸ ਵਕਤ ਦੇ ਵਿੱਚ ਕੋਈ ਚੰਗਾ ਕੌਂਸਲਰ, ਕੋਈ ਚੰਗਾ ਮਿੱਤਰ, ਕੋਈ ਚੰਗਾ ਪਰਿਵਾਰਕ ਮੈਂਬਰ ਉਸ ਵਿਅਕਤੀ ਨੂੰ ਮੋਟੀਵੇਟ ਕਰ ਦਿੰਦਾ, ਪ੍ਰੇਰਨਾ ਦੇ ਦਿੰਦਾ ਔਰ ਉਸ ਨੂੰ ਉਸਦੇ ਤਣਾਅ ਤੋਂ ਬਾਹਰ ਕੱਢ ਲੈਂਦਾ, ਤਾਂ ਠੀਕ ਆ, ਨਹੀਂ ਫਿਰ ਇੱਕੋ ਹੀ ਆਪਸ਼ਨ ਬਚ ਜਾਂਦੀ ਆ, ਉਹ ਬਚਦੀ ਆ ਖੁਦਕੁਸ਼ੀ ਦੀ। ਉਹਦੇ ਲਈ ਮਜਬੂਰ ਹੋਣਾ ਪੈਂਦਾ ਕਿਉਂਕਿ ਉਹ ਸਟ੍ਰੈਸ ਇੰਨਾ ਕੁ ਉਸਦੇ ਦਿਮਾਗ ਤੇ ਹਾਵੀ ਹੋ ਜਾਂਦਾ, ਅਨਬੈਲੈਂਸ ਕਰ ਜਾਂਦਾ ਉਹ, ਤਾਂ ਉਹ ਬੁਰੀਆਂ ਆਦਤਾਂ ਦਾ ਸ਼ਿਕਾਰ ਹੁੰਦਾ। ਪਰ ਦੂਸਰਾ ਸਰ, ਕਦੇ ਨਾ ਇੱਕ ਚੀਜ਼ ਬੇਰੁਜ਼ਗਾਰੀ ਜਿਹੜੀ ਹੈਗੀ ਆ, ਅਨਇੰਪਲਾਇਮੈਂਟ ਜਿਹੜੀ ਹੈਗੀ, ਵਿਕਾਸਸ਼ੀਲ ਦੇਸ਼ਾਂ ਦੇ ਵਿੱਚ
ਅੱਜ ਸਭ ਤੋਂ ਵੱਡੀ ਜਿਹੜਾ ਕਾਰਨ ਸਟ੍ਰੈਸ ਦਾ ਬਣ ਚੁੱਕੀ ਹੈ। ਨੌਜਵਾਨੀ ਹੈ ਜਿਹੜੀ ਉਸ ਨੂੰ ਉਸਦੀ ਯੋਗਤਾ ਦੇ ਮੁਤਾਬਕ ਜਦੋਂ ਕੋਈ ਸਿਕਿਓਰ ਜੋਬ ਨਹੀਂ ਮਿਲਦੀ, ਜੀਵਿਕਾ ਦਾ ਕੋਈ ਪੱਕਾ ਸਾਧਨ ਨਹੀਂ ਪ੍ਰਾਪਤ ਹੁੰਦਾ, ਤਾਂ ਉਸ ਵਕਤ ਜਿਹੜੀ ਉਸ ਨੌਜਵਾਨੀ ਆ ਅਨਇੰਪਲਾਇਮੈਂਟ ਆ ਜਿਹੜੀ ਹੈਗੀ ਉਸ ਦੇ ਦਿਮਾਗ ਤੇ ਅਸਰ ਪਾਉਂਦੀ ਆ, ਜਿਹੜੀ ਉਸ ਨੂੰ ਗ੍ਰਸਤ ਕਰਨ ਦੇ ਵਿੱਚ ਮੇਰੇ ਖਿਆਲ ਦੇ ਵਿੱਚ ਉਹ ਪ੍ਰਭਾਵਿਤ ਕਰਦੀ ਆ। ਔਰ ਲਾਸਟ ਪੁਆਇੰਟ ਜਿਹੜੀ ਮੈਂ ਗੱਲ ਕਰ ਰਿਹਾ ਇਹਨੂੰ ਪ੍ਰਭਾਵਿਤ ਕਰਨ ਲਈ ਵਿਸ਼ਵੀਕਰਨ ਦਾ ਜਿਹੜਾ ਪ੍ਰਭਾਵ ਉਹ ਜਿਵੇਂ ਇੱਕ ਕਹਿੰਦੇ ਹੁੰਦੇ ਆ ਇੱਕ ਫਸਲ ਜਦੋਂ ਬੀਜਾਂਗੇ ਅਸੀਂ ਉਹਦੇ ਨਦੀਨ ਤਾਂ ਆਪਣੇ ਆਪ ਉੱਗਣਗੇ ਹੀ, ਉਹਨੂੰ ਤੁਸੀਂ ਰੋਕ ਨਹੀਂ ਸਕਦੇ, ਉਹ ਨਾਲ ਉੱਗਣਗੇ। ਇੱਕ ਚੀਜ਼ ਦੇ ਫਾਇਦੇ ਜਦੋਂ ਹੋਣਗੇ ਉਹਦੇ ਬੈਡ ਇਫੈਕਟ ਵੀ ਤੁਹਾਡੇ ਸਾਹਮਣੇ ਆਉਣਗੇ। ਤਾਂ ਵਿਸ਼ਵੀਕਰਨ ਦਾ ਜਿੱਥੇ ਅਸੀਂ ਪੂਰਾ ਜਿਹੜੇ ਮੁਲਕ ਨੇ ਇੱਕ ਹੋਣ ਜਾ ਰਹੇ ਨੇ, ਇੱਕ ਭਾਸ਼ਾ ਹੋ ਰਹੀ ਆ, ਸਾਡਾ ਰਹਿਣ ਸਹਿਣ ਇੱਕ ਹੋ ਰਿਹਾ, ਸਾਡਾ ਲਿਵਿੰਗ ਸਟੈਂਡਰਡ ਇੱਕ ਹੋ ਰਿਹਾ, ਤਾਂ ਉਹਦੇ ਦੁਰਪ੍ਰਭਾਵ ਨੇ ਜਿਹੜੇ ਉਹ ਵੀ ਸਾਡੇ ਸਾਹਮਣੇ ਆਉਣੇ ਸ਼ੁਰੂ ਹੋ ਗਏ ਨੇ। ਖਾਸ ਕਰ ਮੈਂ ਇੰਡੀਅਨ ਲੋਕ ਜਾਂ ਪੰਜਾਬੀ ਲੋਕਾਂ ਦੀ ਗੱਲ ਕਰਾਂਗਾ। ਅੱਜ ਸਾਡਾ ਲਿਵਿੰਗ ਸਟੈਂਡਰਡ ਅਸੀਂ ਚਾਹੁੰਦੇ ਹਾਂ ਕਿ ਅਸੀਂ ਜਿਹੜਾ ਹੈਗਾ ਪੱਛਮੀ ਸੱਭਿਅਤਾ ਤੋਂ ਕਾਫੀ ਜ਼ਿਆਦਾ ਪ੍ਰਭਾਵਿਤ ਹੋ ਚੁੱਕੇ ਹਾਂ, ਗ੍ਰਸਤੀ ਹੋ ਚੁੱਕੇ ਹਾਂ ਮੈਂ ਕਹਾਂਗਾ। ਔਰ ਉਸ ਗ੍ਰਸਤੀ ਜੀਵਨ ਦੇ ਵਿੱਚ ਜਦੋਂ ਅਸੀਂ ਪਹਿਲਾਂ ਚੱਕਾ ਚੌਲ ਨੂੰ ਦੇਖਦੇ ਹੋਏ, ਅੱਜ ਬੇਸ਼ੱਕ ਜਾਣੇ ਅਣਜਾਣੇ ਦੇ ਵਿੱਚ ਪ੍ਰਵਾਸ ਕੋਈ ਨਵੀਨ ਸ਼ੈਲੀ ਤਾਂ ਨਹੀਂ ਹੈਗੀ, ਮੈਂ ਨਵੀਨ ਨਹੀਂ ਕਹਾਂਗਾ, ਪੁਰਾਤਨ ਸਮੇਂ ਤੋਂ ਹੀ ਪੰਜਾਬੀ ਜਿਹੜੇ ਨੇ ਉਹ ਪ੍ਰਵਾਸ ਕਰਦੇ ਆਏ ਆ। ਪਰ ਜਿਹੜੀ ਅੱਜ ਇੱਕ ਮਤਲਬ ਕਿ ਇੱਕ ਲੋੜ ਹੀ ਮਹਿਸੂਸ ਹੋਣ ਲੱਗ ਗਈ, ਔਰ ਅਸੀਂ ਪੱਛਮੀ ਸੱਭਿਅਤਾ ਜਾਂ ਪ੍ਰਵਾਸ ਕਰਦੇ ਹਾਂ। ਔਰ ਜ਼ਾਹਿਰ ਹੈ ਜਦੋਂ ਅਸੀਂ ਬੱਚੇ ਨੇ ਜਿਹੜੇ ਉਹ ਨਾਬਾਲਗ ਬੱਚੇ ਜਦੋਂ ਉਸ ਸੱਭਿਆਚਾਰ ਦੇ ਵਿੱਚ ਪੜ੍ਹਨ ਲਿਖਣ ਲਈ ਤੋਰਦੇ ਹਾਂ, ਤਾਂ ਨੈਚੁਰਲੀ ਉਹ ਬੱਚੇ ਪੜ੍ਹਨ ਤੋਂ ਬਾਅਦ ਜਿਹੜੇ ਉੱਥੋਂ ਦੇ ਸੱਭਿਆਚਾਰਕ ਜੀਵਨ ਆ, ਜੀਵਨ ਜਾਂਚ ਆ, ਜਿਹੜੀ ਜੀਵਨ ਸ਼ੈਲੀ ਆ, ਕਿਤੇ ਨਾ ਕਿਤੇ ਓਬਵੀਅਸਲੀ ਪ੍ਰਭਾਵਿਤ ਹੋਣਗੇ। ਪ੍ਰਭਾਵਿਤ ਹੋਣ ਤੋਂ ਬਾਅਦ ਉਹ ਲੋਕ ਉਹ ਬੱਚੇ ਉਹਨਾਂ ਦਾ ਜੀਵਨ ਅਪਣਾਉਣਗੇ। ਕੁਝ ਬੱਚੇ ਜਿਹੜੇ ਹੁੰਦੇ ਆ, ਅਸੀਂ ਸਾਰਿਆਂ ਨੂੰ ਨਹੀਂ ਕਹਿ ਸਕਦੇ, ਕੁਝ ਕੁ ਜਿਹੜੇ ਹੈਗੇ ਆ ਉਹ ਆਪਣੀ ਸੰਸਕ੍ਰਿਤੀ ਆਪਣੀ ਸੱਭਿਅਤਾ ਨਾਲ ਜੁੜੇ ਵੀ ਰਹਿੰਦੇ ਆ। ਪਰ ਉਸ ਵਕਤ ਜਿਹੜੇ ਮਾਪੇ ਨੇ ਉਹ ਚਾਹੁੰਦੇ ਆ ਕਿ ਸਾਡੇ ਜਿਹੜੇ ਬੱਚੇ ਸੀ ਜਿਸ ਤਰ੍ਹਾਂ ਅਸੀਂ ਇੱਥੋਂ ਤੋਰੇ ਸੀ ਉਸ ਤਰ੍ਹਾਂ ਦੇ ਹੀ ਰਹਿਣ। ਸਭ ਤੋਂ ਵੱਡੀ ਸਮੱਸਿਆ ਅੱਜ ਇਹ ਅਸੀਂ ਝੱਲ ਰਹੇ ਹਾਂ। ਤਾਂ ਉੱਥੇ ਫਿਰ ਆ ਕੇ ਤਣਾਅ ਜਿਹੜਾ ਪੈਦਾ ਹੁੰਦਾ ਜਾਂ ਬੱਚਾ ਉਸ ਤਣਾਅ ਦਾ ਗ੍ਰਸਤ ਹੋ ਜਾਂਦਾ ਜਿਹੜਾ ਉਹ ਆਪਣੇ ਮਾਪਿਆਂ ਤੋਂ ਵਾਰ ਵਾਰ ਸੁਣਨ ਤੋਂ ਬਾਅਦ ਕਿ ਤੁਸੀਂ ਇਹ ਨਹੀਂ ਕਰਨਾ, ਤੁਸੀਂ ਇਹ ਨਹੀਂ ਕਰਨਾ, ਤੁਸੀਂ ਲਾਈਫ ਇਸ ਤਰ੍ਹਾਂ ਜਿਉਣੀ ਆ। ਕਿਉਂਕਿ ਬੱਚੇ ਆ ਜਿਹੜਾ ਉਸ ਦੁਨੀਆਂ ਦੇ ਵਿਸ਼ਵੀਕਰਨ ਦੇ ਵਿੱਚ ਅਸੀਂ ਤੋੜ ਦਿੱਤੇ ਆ, ਉਸ ਦੁਨੀਆਂ ਦੇ ਵਿੱਚ ਛੱਡ ਦਿੱਤੇ ਆ ਜਿੱਥੇ ਇੱਕ ਆਜ਼ਾਦ ਜੀਵਨ ਜਿਉਣ ਦੀ ਆਜ਼ਾਦੀ ਆ। ਸਾਨੂੰ ਕਿਸੇ ਤਰ੍ਹਾਂ ਦੀ ਰੋਕ ਟੋਕ ਨਹੀਂ, ਜਿਸ ਤਰ੍ਹਾਂ ਦਾ ਅਸੀਂ ਜੀਵਨ ਜਾਂਚ ਸਿੱਖਣੀ ਚਾਹੁੰਦੇ ਹਾਂ, ਅਡੋਪਟ ਕਰਨਾ ਚਾਹੁੰਦੇ ਹਾਂ ਤਾਂ ਕਰ ਸਕਦੇ ਹਾਂ। ਤਾਂ ਫਿਰ ਮਾਪੇ ਜਿਹੜੀ ਸੋਚ ਉਹ ਪੁਰਾਣੀ ਲੈ ਕੇ ਚੱਲਦੇ ਆ, ਉੱਥੇ ਟਕਰਾਅ ਪੈਦਾ ਹੁੰਦਾ, ਇਸੇ ਕਰਕੇ ਕਿਤੇ ਨਾ ਕਿਤੇ ਪਰਿਵਾਰ ਆ ਜਿਹੜਾ ਤਣਾਅ ਦਾ ਸ਼ਿਕਾਰ ਹੋ ਜਾਂਦਾ। ਬਿਲਕੁਲ, ਬਹੁਤ ਬਹੁਤ ਹੀ ਸ਼ਾਨਦਾਰ ਤੁਹਾਡੇ ਨੁਕਤੇ ਨੇ, ਔਰ ਸਾਰਿਆਂ ਵੰਨੀ ਧਿਆਨ ਜਾਂਦਾ ਤੇ ਉਹਦੇ ਚੋਂ ਲੱਗਦਾ ਵੀ ਵਾਕਿਆ ਹੀ ਇੱਕ ਸੱਚ ਰਿਵੀਲ ਹੋ ਰਿਹਾ। ਔਰ ਵੇਖਿਆ ਜਾਵੇ ਜਿਵੇਂ ਤੁਸੀਂ ਸ਼ੁਰੂ ਦੇ ਵਿੱਚ ਹੀ ਕਿਹਾ ਸੀ ਕਿ ਫਰਕ ਤਾਂ ਸਾਰਾ ਜੀਵਨ ਸ਼ੈਲੀ ਦਾ ਹੀ ਹੈ। ਆਪਾਂ ਜਾਣਦੇ ਹਾਂ ਵੀ ਆਪਣੇ ਜਿਹੜੇ ਵੱਡੇ ਵਡੇਰੇ ਸੀਗੇ ਉਹਨਾਂ ਨੇ ਵੀ ਉਹੀ ਸਭ ਕੁਛ ਕੀਤਾ ਜੋ ਕੁਛ ਅਸੀਂ ਕਰਨਾ ਚਾਹੁੰਦੇ ਹਾਂ, ਔਰ ਉਹਨਾਂ ਦਾ ਜਿਹੜਾ ਕਰਨ ਦਾ ਢੰਗ ਸੀ ਉਹ ਓਨੇ ਸਟ੍ਰੈਸ ਵਾਲਾ ਨਹੀਂ ਸੀ ਜਿੰਨਾ ਹੁਣ ਅੱਜ ਦੇ ਆਧੁਨਿਕ ਯੁੱਗ ਵਿੱਚ ਹੈਗਾ। ਔਰ ਉਹਦੇ ਵਿੱਚ ਮੇਰਾ ਖਿਆਲ ਉਹਨਾਂ ਦਾ ਬਹੁਤ ਕੁਛ ਹੈ, ਮੈਂ ਉਸ ਪਾਸੇ ਬਹੁਤਾ ਜਾਣਾ ਨਹੀਂ ਚਾਹੁੰਦਾ ਕਿਉਂਕਿ ਆਪਾਂ ਪਾਸੇ ਨਾ ਜਾਈਏ ਸਬਜੈਕਟ ਤੋਂ। ਪਰ ਆਪਾਂ ਵੇਖਿਆ ਕਿ ਉਸ ਯੁੱਗ ਦੇ ਜਿਹੜੇ ਲੋਕ ਸੀ ਉਹ ਆਪਣੇ ਆਪ ਨੂੰ ਸੁਖੀ ਵਧੇਰੇ ਮਹਿਸੂਸ ਕਰਦੇ ਸੀ। ਜੇ ਉਦੋਂ ਤੁਸੀਂ ਕਿਸੇ ਨੂੰ ਥੋੜਾ ਬਹੁਤਾ ਦੁੱਖ ਵੀ ਸੀਗਾ, ਜੇ ਉਹਨੂੰ ਪੁੱਛਿਆ ਜਾਂਦਾ ਸੀ ਤਾਂ ਉਹ ਹਮੇਸ਼ਾ ਇਹੀ ਹੁੰਦਾ ਸੀ, ਕੋਈ ਨੀ ਵੀਰ ਹੋ ਜੂਗਾ ਠੀਕ, ਇਹ ਹਾਂ ਆਹ ਹੋ ਗਈ ਆ ਗੱਲ, ਕੋਈ ਗੱਲ ਨੀ, ਫਲਾਣੀ ਜਿਹੜੀ ਹੈਗੀ ਹੈ ਕਿਸੇ ਦੀ ਮ੍ਰਿਤਯੂ ਵਾਲੀ ਗੱਲ ਹੈ ਜਾਂ ਸਾਰਾ ਕੁਛ ਹੈ, ਕੋਈ ਨੀ ਜੀ, ਸਮਾਂ ਆਪਣੀ ਆਪ ਇਹਨੂੰ ਸਹੀ ਕਰ ਦੂਗਾ। ਉਹ ਸਾਡੇ ਮਨ ਦਾ ਇੱਕ ਬਣਿਆ ਹੋਇਆ ਜਿਹੜਾ ਇੱਕ ਆਧਾਰ ਸੀ ਜਿਹੜਾ ਸਾਨੂੰ ਇਸ ਗੱਲ ਦਾ ਸੰਤੁਸ਼ਟੀ ਵੀ ਦਿੰਦਾ ਸੀ ਵੀ ਕੋਈ ਨੀ ਇਹ ਗੱਲ ਆਈ ਹੈ, ਇਹ ਆਉਂਦੀ ਹੈਗੀ ਹੈ, ਜਿਵੇਂ ਹੋਰ ਚੀਜ਼ਾਂ ਆਉਂਦੀਆਂ ਨੇ ਤੇ ਥੋੜੀ ਦੇਰ ਬਾਅਦ ਟਲ ਜਾਂਦੀਆਂ ਨੇ, ਇਹ ਚੀਜ਼ ਵੀ ਜਿਹੜੀ ਹੈ ਜੇ ਮੇਰੇ ਕੋਲ ਦੁੱਖ ਹੈ ਤਾਂ ਇਹ ਸੁੱਖ ਵਿੱਚ ਵੀ ਕਿਸੇ ਵੇਲੇ ਤਬਦੀਲ ਹੋਊਗਾ,
ਜਿਵੇਂ ਕਿਸੇ ਵੇਲੇ ਸੁੱਖ ਜਿਹੜਾ ਹੈਗਾ ਉਹ ਥੋੜਾ ਜਿਹਾ ਦੁੱਖ ਵਿੱਚ ਹੋਇਆ। ਸੋ ਉਹਦੇ ਵਿੱਚ ਜਿਹੜੀ ਉਹ ਉਹਨਾਂ ਦੀ ਇੱਕ ਆਪਣੀ ਆਤਮਿਕ ਇੱਕ ਬਲ ਸੀ ਉਸ ਗੱਲ ਨੂੰ ਡੀਲ ਕਰਨ ਵਾਸਤੇ, ਜਿਹੜਾ ਇੱਕ ਬਹੁਤ ਵਧੀਆ ਡਿਫੈਂਸਿਵ ਸਿਸਟਮ ਸੀ ਸਾਡੇ ਉਸ ਕਿਸਮ ਦੇ ਪੁਰਾਤਨ ਜੀਵਨ ਦੇ ਉਸ ਹਿੱਸੇ ਦਾ, ਕਿ ਵੱਡੀ ਤੋਂ ਵੱਡੀ ਗੱਲ ਵੀ ਜਿਹੜੀ ਗੱਲ ਹੈਗੀ ਹੈ ਉਹਨੂੰ ਉਹ ਚਾਹੇ ਰੱਬ ਦੇ ਭਾਣਾ ਕਹਿ ਕੇ ਉਹਨੂੰ ਟਾਲ ਦੇਣ, ਕੋਈ ਗੱਲ ਨਹੀਂ ਜੀ, ਇਸ ਤਰ੍ਹਾਂ ਹੁੰਦੀਆਂ ਹੀ ਹੁੰਦੀਆਂ ਨੇ ਗੱਲਾਂ ਇਹ। ਪਰ ਉਹਨਾਂ ਦੇ ਜਿਹੜੇ ਆਪਣੇ ਢੰਗ ਸੀਗੇ ਉਸ ਗੱਲ ਨੂੰ ਨਜਿੱਠਣ ਵਾਸਤੇ, ਜਿਵੇਂ ਅੱਜ ਮਾਡਰਨ ਬੰਦਾ ਜਿਹੜਾ ਹੈਗਾ ਉਹ ਆਪਣੇ ਢੰਗ ਲੱਭ ਰਿਹਾ, ਮੈਨੂੰ ਲੱਗਦਾ ਵੀ ਸਾਡੀ ਪੁਰਾਤਨ ਸ਼ੈਲੀ ਦੇ ਵਿੱਚ ਵੀ ਉਸ ਕਿਸਮ ਦੀਆਂ ਚੀਜ਼ਾਂ ਸਨ ਉਸ ਸਮੇਂ ਦੇ ਲੋਕਾਂ ਨੇ ਜਿਹੜੀਆਂ ਇਸਤੇਮਾਲ ਕੀਤੀਆਂ। ਜੀ ਪ੍ਰੇਸਮ ਜੀ, ਸਰ ਬਿਲਕੁਲ ਬਿਲਕੁਲ ਮੈਂ ਤੁਹਾਡੀ ਗੱਲ ਸਮਝਦਾ ਜੀ। ਅਸਲ ਦੇ ਵਿੱਚ ਜਿਹੜੀ ਹੈਗੀ ਆ, ਅਸੀਂ ਲੋਕ ਧਾਰਾ ਇੱਕ ਸ਼ਬਦ ਵਰਤਦੇ ਆ ਕਿ ਉਹਦੇ ਵਿੱਚ ਸਾਡਾ ਹੁੰਦਾ ਉਸ ਪ੍ਰਵਾਹ ਦੀ ਗੱਲ ਕਰਦੇ ਆ ਕਿ ਉਹ ਸਮੇਂ ਸਮੇਂ ਦੇ ਨਾਲ ਅਸੀਂ ਜਿਹੜੇ ਉਸ ਸਮੇਂ ਦੇ ਰੀਤੀ ਰਿਵਾਜ ਹੁੰਦੇ ਨੇ, ਸਾਡਾ ਸੱਭਿਆਚਾਰਕ ਜੀਵਨ ਹੁੰਦਾ, ਔਰ ਮੈਂ ਤਾਂ ਪੂਰਾ ਜੀਵਨ ਹੀ ਕਵਾਂਗਾ ਕਿ ਲੋਕ ਧਾਰਾ ਦਾ ਪੂਰਾ ਜੀਵਨ ਹੀ ਤੁਹਾਡਾ ਹੁੰਦਾ। ਸਮੇਂ ਸਮੇਂ ਤੇ ਉਹਦੇ ਵਿੱਚ ਕੁਝ ਤਬਦੀਲੀਆਂ ਜ਼ਰੂਰ ਆਉਂਦੀਆਂ ਰਹਿੰਦੀਆਂ ਨੇ ਜਦੋਂ ਅਸੀਂ ਡੂੰਘਾਈ ਦੇ ਵਿੱਚ ਫੋਕਲੋਰ ਪੜ੍ਹਦੇ ਹਾਂ, ਪਰ ਉਹ ਜਿਹੜੀ ਬਦਲਾਅ ਹੁੰਦੇ ਨੇ ਜਾਂ ਉਹਦੇ ਚ ਕੁਝ ਚੇਂਜਸ ਆਉਂਦੇ ਨੇ ਉਹ ਮਹਿਸੂਸ ਨਹੀਂ ਹੁੰਦੇ। ਉਹ ਬੜੀ ਲੰਮੇ ਸਮਾਂ ਤੈਅ ਕਰਨ ਤੋਂ ਬਾਅਦ, ਲੋਕ ਪ੍ਰਵਾਨਗੀ ਤੋਂ ਬਾਅਦ ਅਡੋਪਟ ਕੀਤੇ ਜਾਂਦੇ ਆ, ਔਰ ਉਹ ਚੀਜ਼ਾਂ ਜਿਹੜੀਆਂ ਅਸੀਂ ਫੋਕਲੋਰ ਦੇ ਵਿੱਚ ਅਡੋਪਟ ਕਰਦੇ ਹਾਂ ਕਦੇ ਸਾਨੂੰ ਅਫੈਕਟ ਵੀ ਨਹੀਂ ਕਰਦੀਆਂ, ਕਿਉਂਕਿ ਜਦੋਂ ਕਿਸੇ ਚੀਜ਼ ਦੀ ਕਿਸੇ ਧਾਰਨਾ ਬਣਦੀ ਆ ਔਰ ਧਾਰਨਾ ਨੂੰ ਵੇਖੇ ਬਿਨਾਂ ਪਰਖੇ ਬਿਨਾਂ ਜਦੋਂ ਅਸੀਂ ਅਡੋਪਟ ਕਰ ਲੈਂਦੇ ਹਾਂ ਕਿਸੇ ਸੋਚ ਨੂੰ, ਤਾਂ ਉਹਦੇ ਪ੍ਰਭਾਵ ਔਰ ਦੁਰਪ੍ਰਭਾਵ ਜਿਹੜੇ ਹੈਗੇ ਆ ਉਹ ਸਮਾਂ ਬੀਤਣ ਤੋਂ ਬਾਅਦ ਮਹਿਸੂਸ ਹੁੰਦੇ ਆ। ਔਰ ਜਦੋਂ ਕੋਈ ਧਾਰਨਾ ਨੂੰ ਲੋਕ ਪ੍ਰਵਾਨਗੀ ਮਿਲਦੀ ਆ ਔਰ ਉਹ ਲੋਕ ਪ੍ਰਵਾਨਗੀ ਕੋਈ 10-20 ਸਾਲਾਂ ਬੜੀਆਂ ਲੰਮੀਆਂ ਪੈਂਡੇ ਤੈਅ ਕਰਨ ਤੋਂ ਬਾਅਦ ਪ੍ਰਵਾਨਿਤ ਹੁੰਦੀ ਆ, ਤਾਂ ਫਿਰ ਉਹਦੇ ਜਿਹੜੇ ਦੁੱਖ ਸੁੱਖ ਨਫੇ ਨੁਕਸਾਨ ਜਿਹੜੇ ਹੁੰਦੇ ਨੇ ਉਹ ਵੀ ਸਮੇਂ ਤੇ ਸਾਡੇ ਨਾਲ ਜਿਹੜੇ ਹੈਗੇ ਆ ਆਉਣੇ ਸ਼ੁਰੂ ਹੋ ਜਾਂਦੇ ਆ। ਜਿਵੇਂ ਤੁਸੀਂ ਗੱਲ ਕੀਤੀ, ਸਾਡੀ ਜਿਹੜੀ ਅੱਜ ਸਭ ਤੋਂ ਵੱਡੀ ਤਰਾਸ਼ ਵੀ ਕਵਾਂਗਾ ਮੈਂ ਪੰਜਾਬੀਅਤ, ਮੈਨੂੰ ਬੜਾ ਮੈਂ ਇਸ ਚੀਜ਼ ਨੂੰ ਕਹਿੰਦੇ ਹੋਏ ਬੜਾ ਮੈਂ ਚੰਗਾ ਮਹਿਸੂਸ ਨਹੀਂ ਕਰਦਾ, ਪਰ ਸਾਡੀ ਜਿਹੜੀ ਕਹਿਵਾਂਗਾ ਕਿ ਭਾਈਚਾਰਕ ਸਾਂਝ ਆ ਜਿਹੜੀ ਉਸ ਨੂੰ ਅੱਜ ਬਹੁਤ ਵੱਡੀ ਠੇਸ ਪਹੁੰਚ ਚੁੱਕੀ ਆ। ਸਾਡੇ ਵਿੱਚ ਜਿਹੜੀਆਂ ਨੈਤਿਕ ਕਦਰਾਂ ਕੀਮਤਾਂ ਨੇ ਉਹ ਖਤਮ ਹੁੰਦੀਆਂ ਜਾ ਰਹੀਆਂ ਨੇ, ਜਿਹਦੀ ਸਾਡੀ ਸਭ ਤੋਂ ਵੱਧ ਲੋੜ ਆ। ਕਿਉਂਕਿ ਜੇ ਪੰਜਾਬੀ ਲੋਕ ਅਸੀਂ ਗੱਲ ਕਰੀਏ ਜਾਂ ਅਸੀਂ ਕਿਤੇ ਵੀ ਬੈਠੇ ਇਮੋਸ਼ਨਲ ਜਿਹੜੇ ਹੈ ਅਸੀਂ ਇਮੋਸ਼ਨਲ ਸਾਡੇ ਚ ਇਮੋਸ਼ਨਲ ਲੋਕ ਹਾਂ, ਅਸੀਂ ਭਾਵਨਾਵਾਂ ਨੂੰ ਸਮਝਣ ਵਾਲੇ ਹਾਂ, ਕਿਉਂਕਿ ਜੇ ਸਾਡੇ ਚ ਇਹ ਚੀਜ਼ਾਂ ਖਤਮ ਹੋ ਗਈਆਂ, ਇੱਕ ਦੂਜੇ ਦਾ ਦੁੱਖ ਸੁੱਖ ਨਹੀਂ ਸਮਝ ਸਕਾਂਗੇ ਅਸੀਂ, ਤਾਂ ਸਿਰਫ ਆਪਣੇ ਤੱਕ ਸੀਮਤ ਰਹਿ ਜਾਂਗੇ, ਦੂਸਰੇ ਦੇ ਦੁੱਖਾਂ ਸੁੱਖਾਂ ਦੇ ਭਾਗੀਦਾਰ ਨਹੀਂ ਬਣਾਂਗੇ। ਫਿਰ ਜਦੋਂ ਉਹ ਵਕਤ ਸਾਡੇ ਤੇ ਆਵੇਗਾ ਤਾਂ ਸਾਡੇ ਕੋਲ ਖੜਨ ਵਾਲਾ ਵੀ ਨਹੀਂ ਕੋਈ ਹੋਏਗਾ। ਤਾਂ ਇਹ ਚੀਜ਼ ਸਾਨੂੰ ਸਮਝਣੀ ਪਵੇਗੀ, ਤਾਂ ਭਾਈਚਾਰਕ ਸਾਂਝ ਆ ਜਿਹੜੀ ਆਪਣੀਆਂ ਨੈਤਿਕ ਕਦਰਾਂ ਕੀਮਤਾਂ ਨੇ ਉਸ ਨੂੰ ਵੀ ਸਾਨੂੰ ਸਮੇਂ ਦੇ ਨਾਲ ਨਾਲ ਬਹਾਲ ਕਰਨਾ ਪਵੇਗਾ, ਤਦ ਹੀ ਇਹ ਚੀਜ਼ਾਂ ਨੇ ਜਿਹੜੀਆਂ ਸਰ ਤੁਸੀਂ ਆਖ ਰਹੇ ਹੋ ਇਹ ਪੋਸੀਬਲ ਹੋ ਸਕਦੀਆਂ ਨੇ। ਮੈਨੂੰ ਇਉਂ ਵੀ ਲੱਗਦਾ ਵੀ ਆਪਾਂ ਪੁਰਾਤਨ ਸਮੇਂ ਦਾ ਤੇ ਹੁਣ ਤੱਕ ਦਾ ਆਪਾਂ, ਮੈਨੂੰ ਲੱਗਦਾ ਸਾਡੇ ਜਿਹੜੇ ਟੂਲਸ ਸੀਗੇ ਉਹ ਥੋੜੇ ਥੋੜੇ ਬੇਸ਼ੱਕ ਬਦਲਦੇ ਜਾ ਰਹੇ ਨੇ। ਮੈਨੂੰ ਇਹ ਲੱਗਦਾ ਸੀ ਵੀ ਜਿਵੇਂ ਤੁਸੀਂ ਖੁਦਕੁਸ਼ੀਆਂ ਦੇ ਹੁਣ ਨੰਬਰ ਦਿੱਤੇ ਨੇ, ਇਹੋ ਜਿਹੀ ਗੱਲ ਜਿਹੜੀ ਹੈਗੀ ਹੈ ਖੁਦਕੁਸ਼ੀਆਂ ਵਾਲੀ ਗੱਲ, ਅੱਜ ਤੋਂ ਕੋਈ 40-50 ਸਾਲ ਪਹਿਲਾਂ ਮੈਨੂੰ ਲੱਗਦੀ ਹੈ ਖੁਦਕੁਸ਼ੀ ਕਿਸੇ ਸਟ੍ਰੈਸ ਕਰਕੇ ਕੋਈ ਬੰਦਾ ਖੁਦਕੁਸ਼ੀ ਕਰਦਾ ਪਿਆ ਹੋਵੇ ਇਹ ਬਿਲਕੁਲ ਅਣਸੁਣੀ ਗੱਲ ਸੀ, ਔਰ ਇਹ ਕਿਤੇ ਕਿਸੇ ਜੀਵਨ ਜਾਂਚ ਦਾ ਹਿੱਸਾ ਨਹੀਂ ਸੀ। ਇਹ ਤਾਂ ਕੋਈ ਐਡੀ ਗੱਲ ਹੀ ਨਹੀਂ ਸੀਗੀ। ਹਾਂ, ਉਹਦੇ ਵਿੱਚ ਜਦੋਂ ਆਪਾਂ ਉਹਨੂੰ ਐਗਜ਼ਾਮਿਨ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਜਿਵੇਂ ਇੱਥੋਂ ਦੇ ਜਿਹੜੇ ਥਰਪਿਸਟ ਨੇ ਉਹ ਕੋਈ ਚੀਜ਼ ਹੁੰਦੀ ਹੈਗੀ ਹੈ ਤੇ ਉਹਨੂੰ ਫਿਰ ਉਹ ਐਗਜ਼ਾਮਿਨ ਕਰਦੇ ਨੇ ਹਰ ਐਂਗਲ ਤੋਂ, ਕਿਉਂ ਹੋ ਰਿਹਾ, ਇਹਦੇ ਕੀ ਹੱਲ ਹੋ ਸਕਦੇ ਨੇ, ਕਿਵੇਂ ਇਹਨੂੰ ਘੱਟ ਕੀਤਾ ਜਾ ਸਕਦਾ ਜੀ। ਉਸ ਤਰ੍ਹਾਂ ਦੀ ਆਪਾਂ ਥੋੜਾ ਜਿਹਾ ਚਿਤਵਨ ਦੀ ਗੱਲ ਕੋਸ਼ਿਸ਼ ਕਰੀਏ, ਸੋਚਣ ਦੀ ਗੱਲ ਕਰੀਏ, ਇਮੈਜਿਨ ਕਰਨ ਦੀ ਕੋਸ਼ਿਸ਼ ਕਰੀਏ, ਤਸੱਵਰ ਕਰਨ ਦੀ ਗੱਲ ਕਰੀਏ, ਤਾਂ ਮੈਨੂੰ ਇਹ ਲੱਗਦਾ ਵੀ ਮੈਨੂੰ ਲੱਗਦੀ ਜਿਹੜੇ ਸਾਡੇ ਪੁਰਾਣੇ ਲੋਕ ਖਾਸ ਕਰਕੇ ਪੰਜਾਬੀਆਂ ਦਾ ਮੈਨੂੰ ਇਉਂ ਲੱਗਦਾ ਵੀ ਕਾਫੀ ਲੋਕ ਜਿਹੜੇ ਸੀਗੇ ਉਹ ਗੁਰਮਤਿ ਨਾਲ ਜੁੜੇ ਹੋਏ ਸੀਗੇ, ਗੁਰਬਾਣੀ ਉਹਨਾਂ ਨੂੰ ਕੰਠ ਸੀ, ਉਹਨਾਂ ਦੇ ਨਾਲ ਰਹਿੰਦੀ ਸੀ,
ਔਰ ਉਹ ਕਿਤੇ ਚੰਗੇ ਮਾੜੇ ਸਮੇਂ ਦੇ ਵਿੱਚ ਉਹਨਾਂ ਨੂੰ ਉਹਦਾ ਢਾਰਸ ਵੀ ਮਿਲਦਾ ਸੀ, ਉਹਦੀ ਉਹਦੀ ਉਹਨਾਂ ਨੂੰ ਹਿੰਮਤ ਵੀ ਮਿਲਦੀ ਸੀ, ਔਰ ਉਹਨਾਂ ਨੂੰ ਉਹ ਜਿਹੜੀ ਉਸ ਕਿਸਮ ਦੀ ਜਿਹੜੀ ਜੀਵਨ ਜਾਚ ਸੀ ਉਹ ਜਦੋਂ ਇਹ ਕਰਦਿਆਂ ਕਰਾਉਂਦਿਆਂ ਜਦੋਂ ਉਹ ਜਿਹੜਾ ਸਮਾਂ ਜਿੰਨਾ ਸਮਾਂ ਉਹ ਪਾਠ ਕਰਦੇ ਪਏ ਨੇ, ਜਿੰਨਾ ਸਮਾਂ ਉਹ ਮੈਡੀਟੇਸ਼ਨ ਕਰਦੇ ਪਏ ਨੇ, ਜਿੰਨਾ ਸਮਾਂ ਉਹ ਆਪਣੇ ਮਨ ਨੂੰ ਇੱਕ ਥਾਂ ਦੇ ਉੱਪਰ ਇਕਾਗਰ ਕਰਨ ਦੀ ਕੋਸ਼ਿਸ਼ ਕਰਦੇ ਪਏ ਨੇ, ਇਹ ਉਹ ਜਿਹੜੀਆਂ ਗੱਲਾਂ ਸੀਗੀਆਂ ਆਪਣੇ ਆਪ ਵਿੱਚ ਇੱਕ ਟੂਲ ਜੀ ਸੀਗੇ ਉਹ ਸਾਰੀ ਗੱਲ ਨਾਲ ਨਜਿੱਠਣ ਦੇ। ਅਤੇ ਮੈਨੂੰ ਇਉਂ ਵੀ ਲੱਗਦੀ ਹੈ ਵੀ ਅੱਜ ਦੀ ਮਾਡਰਨ ਲਾਈਫ ਦੇ ਵਿੱਚ ਜੇ ਆਪਾਂ ਨੂੰ ਥੋੜ੍ਹੀ ਜਿਹੀ ਰਿਵਰਸ ਕਰਕੇ ਆਪਾਂ ਸਿਚੁਏਸ਼ਨ ਵੇਖੀਏ ਵੀ ਜੇ ਆਪਾਂ ਇਹਨੂੰ ਦਰੁਸਤ ਕਰਨਾ ਤਾਂ ਆਪਾਂ ਇਹਦੇ ਵਿੱਚ ਬੈਲੈਂਸ ਬਣਾਉਣ ਵਾਲੀ ਕਹਾਣੀ ਹੈ। ਪਹਿਲਾਂ ਵਾਲੇ ਜਿਹੜੇ ਮਤਲਬ ਹੈ ਵੀ ਜਿਹੜੇ ਬਣੇ ਹੋਏ ਫਾਰਮੂਲੇ ਨੇ ਜਾਂ ਪਰਤਾਏ ਗਏ ਨੇ ਜਿਹੜੇ ਠੀਕ ਸਾਬਤ ਹੋਏ ਨੇ ਉਹਨਾਂ ਦਾ ਕੁਝ ਹਿੱਸਾ ਜਿਹੜਾ ਹੈਗਾ ਸਾਨੂੰ ਦੁਬਾਰਾ ਤੋਂ ਆਪਣੀ ਜ਼ਿੰਦਗੀ ਦਾ, ਮੇਰਾ ਖਿਆਲ ਹੈ ਜੋ ਸਾਡੀ ਜੀਵਨ ਜਾਚ ਦਾ ਜੀਵਨ ਸ਼ੈਲੀ ਦਾ ਹੌਲੀ ਹੌਲੀ ਉਹ ਹਿੱਸਾ ਬਣਨਾ ਸ਼ੁਰੂ ਹੋ ਜਾਵੇ ਤੇ ਮੈਨੂੰ ਲੱਗਦੀ ਹੈ ਵੀ ਅਸੀਂ ਇਸ ਗੱਲ ਨੂੰ ਦੁਨੀਆਂ ਦੇ ਮੁਕਾਬਲੇ ਦੇ ਉੱਪਰ ਅਸੀਂ ਬਿਹਤਰ ਤਰੀਕੇ ਨਾਲ ਹੈਂਡਲ ਕਰ ਸਕਦੇ ਹਾਂ। ਮੈਨੂੰ ਇਹ ਲੱਗਦਾ ਵੀ ਇਸ ਕਿਸਮ ਦੀਆਂ ਸੰਭਾਵਨਾਵਾਂ ਨੇ, ਲੇਕਿਨ ਸਾਨੂੰ ਉਸ ਬਾਰੇ ਸੋਚਣ ਦੀ, ਉਸ ਬਾਰੇ ਉਹ ਜਿਹੜੇ ਟੂਲਸ ਨੇ ਉਹਨਾਂ ਨੂੰ ਕਿਵੇਂ ਐਕਸਪਲੋਇਟ ਕੀਤਾ ਜਾ ਸਕਦਾ, ਕਿਵੇਂ ਉਹਨਾਂ ਦਾ ਇਸਤੇਮਾਲ ਕੀਤਾ ਜਾ ਸਕਦਾ, ਕਿੱਥੋਂ ਸਾਨੂੰ ਉਹ ਅਵੇਲੇਬਲ ਹੈਗੇ ਨੇ ਵਗੈਰਾ ਵਗੈਰਾ, ਜਿਹੜੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਉਸ ਵੱਲੀ ਸਾਨੂੰ ਧਿਆਨ ਮੋੜਨਾ ਪਵੇਗਾ। ਜੀ ਪ੍ਰਸਭ ਜੀ, ਜੀ ਸਰ ਬਿਲਕੁਲ ਜੀ ਬਿਲਕੁਲ, ਮੈਂ ਗੱਲ ਨਾਲ ਐਗਰੀ ਹਾਂ। ਮੈਂ ਇਹ ਚੀਜ਼ਾਂ ਤੁਹਾਡੇ ਜਿਹੜੇ ਹੈਗੇ ਸੰਭਾਵੀ ਹੱਲ ਜਾਂ ਅਸੀਂ ਆਖਦੇ ਹਾਂ ਕਿ ਇਹ ਜੋ ਚੀਜ਼ ਅਸੀਂ ਚਲੋ ਇਹ ਤਾਂ ਹੋ ਰਿਹਾ ਸਾਡੇ ਨਾਲ, ਇਹਨਾਂ ਦੇ ਵਿੱਚੋਂ ਅਸੀਂ ਨਿਕਲਣਾ ਕਿਵੇਂ ਆ, ਕਿਵੇਂ ਇਹਨਾਂ ਤੋਂ ਅਸੀਂ ਦੂਰੀ ਬਣਾਈ, ਕਿੱਦਾਂ ਅਸੀਂ ਇਹਨਾਂ ਨੂੰ ਬੈਲੈਂਸ ਬਣਾ ਕੇ ਰੱਖ ਸਕਦੇ ਹਾਂ। ਜਿਹੜੀ ਗੱਲ ਸਭ ਤੋਂ ਪਹਿਲੀ ਗੱਲ ਧਾਰਮਿਕ ਆਸਥਾ ਦੀ ਆਉਂਦੀ ਆ। ਜ਼ਿੰਦਗੀ ਦੀ ਚੱਕਾਚੌਂਦ ਜ਼ਿੰਦਗੀ ਦੇ ਵਿੱਚ ਅਸੀਂ ਇੰਨੇ ਕੁ ਗੁਲਤਾਨ ਹੋ ਗਏ ਹਾਂ ਕਿ ਸਾਡਾ ਜਿਹੜਾ ਸਮਾਂ ਹੈਗਾ ਕੰਮ ਤੋਂ ਅਸੀਂ ਮਤਲਬ ਆਰਾਮ ਤੋਂ ਕੰਮ, ਮਤਲਬ ਸਾਡਾ ਜਿਹੜਾ ਦਿਮਾਗ ਆ ਉਹ ਕਿਤੇ ਨਾ ਕਿਤੇ ਉਹਨੂੰ ਰਿਲੈਕਸ ਤਾਂ ਅਸੀਂ ਕਰ ਹੀ ਨਹੀਂ ਰਹੇ। ਹਰ ਟਾਈਮ ਸੌਣ ਤੋਂ ਪਹਿਲਾਂ ਔਰ ਜਾਗਣ ਦੇ ਨਾਲ ਅਸੀਂ ਨਾਲ ਦੀ ਨਾਲ ਗਿਣਤੀਆਂ ਦੇ ਵਿੱਚ ਸ਼ੁਰੂ ਹੋ ਜਾਂਦੇ ਹਾਂ। ਤਾਂ ਪੁਰਾਣੇ ਸਮੇਂ ਦੇ ਵਿੱਚ ਅਸੀਂ ਕੰਮ ਕਰੋ, ਅਸੀਂ ਕੋਈ ਵੀ ਅਸੀਂ ਫਿਲੋਸਫੀ ਅਸੀਂ ਐਜ ਏ ਧਾਰਨਾ ਦੇ ਆਧਾਰ ਤੇ ਜੀ ਅਸੀਂ ਧਰਮ ਗ੍ਰੰਥਾਂ ਦੀ, ਮੈਂ ਰਿਸਪੈਕਟ ਕਰਦਾ ਸਾਰੇ ਧਰਮਾਂ ਦਾ ਰਿਸਪੈਕਟ ਕਰਦਾ, ਪਰ ਨਾਲ ਨਾਲ ਸਾਨੂੰ ਜੀਵਨ ਜਾਚ ਸ਼ਬਦ ਗੁਰੂ ਤਾਂ ਸਾਨੂੰ ਵਿਚਾਰਨ ਦੀ ਉਹ ਗੱਲ ਕਹੀ ਗਈ ਆ। ਜੇ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਧਾਰਨਾ ਦੀਆਂ ਗੱਲ ਕਰੀਏ ਤਾਂ ਅਸੀਂ ਅਗਰ ਉਹਨਾਂ ਬਾਣੀ ਨੂੰ ਵਿਚਾਰੀਏ ਤਾਂ ਸਾਡੇ ਸਾਹਮਣੇ ਆਪਣੇ ਆਪ ਜੀਵਨ ਜਾਚ ਸਾਹਮਣੇ ਆ ਜਾਂਦੀ ਹੈ। ਕਿਸ ਤਰ੍ਹਾਂ ਅਸੀਂ ਜਿਹੜਾ ਹੈਗਾ ਅਸੀਂ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਦੂਰ ਰਹਿਣਾ, ਅਸੀਂ ਵਾਹਿਗੁਰੂ ਦਾ ਸ਼ੁਕਰਾਨਾ ਕਰਨਾ, ਅਸੀਂ ਜਿਹਦਾ ਦਾ ਭਾਣਾ ਹੈਗਾ ਉਦਾਂ ਦੇ ਭਾਣੇ ਨੂੰ ਮੰਨਣਾ ਔਰ ਡੋਲਣਾ ਨੀ ਹੈਗਾ, ਸਵਾਸਾਂ ਤੱਕ ਅਤੇ ਇਤਿਹਾਸ ਤੱਕ ਖੋਲ ਕੇ ਦੇਖੀਏ, ਦੂਰ ਨਾ ਜਾਈਏ। ਅਸੀਂ ਅਰਦਾਸ ਨਿਤ ਅਰਦਾਸ ਸੁਣਦੇ ਹਾਂ, ਅਰਦਾਸ ਦੇ ਵਿੱਚ ਸ਼ਾਮਿਲ ਹੁੰਦੇ ਹਾਂ, ਉਸ ਅਰਦਾਸ ਨੂੰ ਸਮਝਣ ਦੀ ਕੋਸ਼ਿਸ਼ ਕਰੀਏ। ਅਗਰ ਉਹ ਵੀ ਨੀ ਸਮਝ ਸਕਦੇ ਤਾਂ ਗੁਰੂ ਨਾਨਕ ਸਾਹਿਬ ਦੀ ਬਾਣੀ ਜਪਜੀ ਸਾਹਿਬ ਦੀ ਪਹਿਲੀ ਪੌੜੀ ਪੜ੍ਹ ਲਈਏ, ਜਾਂ ਉਹਨਾਂ ਦੀ 27ਵੀਂ ਪੌੜੀ ਜਪਜੀ ਸਾਹਿਬ ਦੀ ਸਰਵੋਤਮ ਬਾਣੀ ਦੇ ਵਿੱਚ 27ਵੀਂ ਪੌੜੀ ਦੇ ਵਿੱਚ ਇੱਕ ਤੁਕਾ ਮਨ ਜੀ ਤੇ ਜਗਜੀਤ, ਤਾਂ ਇਸ ਤੁਕ ਨੂੰ ਅਗਰ ਮੈਂ ਸਮਝਦਾ ਇੱਕ ਧਿਆਨ ਦੇ ਨਾਲ ਅਸੀਂ ਇਸ ਦਾ ਜਿਹੜੀ ਹੈਗੀ ਆ ਇਹਨੂੰ ਇਹਦੇ ਮੀਨਿੰਗ ਇਹਦੇ ਭਾਵ ਨੇ ਉਹਨਾਂ ਨੂੰ ਸਮਝ ਲਈਏ ਕਿ ਆਪਣੇ ਜੀਵਨ ਆਪਣੇ ਮਨ ਨੂੰ ਜਿੱਤਣ ਵਾਲਾ ਜਿਹੜਾ ਵਿਅਕਤੀ ਆ ਉਹ ਪੂਰੀ ਦੁਨੀਆਂ ਉੱਪਰ ਜਿੱਤ ਪ੍ਰਾਪਤ ਕਰ ਲੈਂਦਾ। ਭਾਵ ਕੀ ਆ ਕਿ ਮਨ ਜਿਹੜਾ ਹੈਗਾ ਉਸ ਤੇ ਕੰਟਰੋਲ ਕਰਨ ਦੀ ਲੋੜ ਆ, ਉਸ ਤੇ ਕੰਟਰੋਲ ਉਹਦੀ ਸਾਧਨਾ ਦੇ ਰਾਹੀਂ ਹੋ ਸਕਦਾ, ਆਸਥਾ ਦੇ ਵਿੱਚ ਹੋ ਸਕਦਾ। ਤੁਹਾਡੀ ਕਿਸੇ ਵੀ ਧਰਮ ਦੇ ਵਿੱਚ ਤੁਹਾਡੀ ਜਿਹੜੀ ਪ੍ਰਵਿਰਤੀ ਆ ਜਾਂ ਤੁਸੀਂ ਅਡੋਪਟ ਕਰਦੇ ਹੋ ਜਾਂ ਉਸਨੂੰ ਮਾਨਤਾ ਦਿੰਦੇ ਹੋ ਤਾਂ ਤੁਸੀਂ ਉਸ ਸਮਾਂ ਜਿਹੜਾ ਹੈਗਾ ਕੁੱਝ ਨਾ ਕੁੱਝ ਸਮਾਂ ਉਸ ਧਰਮ ਗ੍ਰੰਥ ਦੇ ਵਿੱਚ ਧਾਰਮਿਕ ਆਸਥਾ ਦੇ ਵਿੱਚ ਅਸੀਂ ਲਾਈਏ, ਤਾਂ ਜਿਹੜੇ ਦੁਨੀਆਂ ਦੇ ਜੰਜਾਲ ਦੇ ਇਸ ਕਰਮ ਕਾਂਡ ਦੇ ਚੱਕਰਾਂ ਦੇ ਵਿੱਚ ਆ ਅਸੀਂ। ਬਿਲਕੁਲ ਜ਼ਰੂਰੀ ਵੀ ਹੈਗਾ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ, ਇਹ ਨਹੀਂ ਕਹਿੰਦੇ ਕਿ ਅਸੀਂ ਉਦਾਂ ਦੇ ਵੀ ਨਹੀਂ ਹੋ ਸਕਦੇ ਕਿ ਸਾਡਾ ਗੁਜ਼ਾਰਾ ਵੀ ਨਹੀਂ ਹੋਊਗਾ, ਤਾਂ ਗੁਰੂ ਨਾਨਕ ਸਾਹਿਬ ਤਾਂ ਇਹ ਕਹਿੰਦੇ ਸੀ ਕਿ ਕਿਰਤ ਕਰਨ ਨੂੰ ਉਹਨਾਂ ਨੇ ਸਭ ਤੋਂ ਪਹਿਲ ਦਿੱਤੀ ਆ ਕਿ ਕਿਰਤ ਤੁਸੀਂ ਕਰੋ, ਨਾਮ ਜਪੋ ਔਰ ਵੰਡ ਛਕੋ। ਮੈਂ ਤਾਂ ਚਾਹੁੰਦਾ ਕਿ ਜੇ ਕੋਈ ਕਹਿੰਦਾ ਕਿ ਮੈਂ ਧਰਮ ਗ੍ਰੰਥ ਬਾਰੇ ਮੈਨੂੰ ਗਿਆਨ ਨਹੀਂ ਜਾਂ ਮੈਂ ਪੜ੍ਹ ਨਹੀਂ ਸਕਦਾ ਜਾਂ ਮੈਂ ਸਮਝਣ ਤੋਂ, ਲੋੜ ਨਹੀਂ ਹੈਗੀ। ਸਾਡੇ ਬਾਬਾ ਨਾਨਕ ਤਾਂ ਇਮੈਜੀਨਰ ਅਸੀਂ ਦੇਖਦੇ ਹਾਂ ਪੂਜਦੇ ਹਾਂ, ਤਾਂ ਮੇਰਾ ਬਾਬਾ ਨਾਨਕ ਮੇਰੀ ਇਮੈਜਨਰੀ ਦੇ ਵਿੱਚ ਤਾਂ ਕ੍ਰਾਂਤੀਕਾਰੀ ਯੋਧੇ ਸੀਗੇ ਜਿਹੜੇ ਸਾਨੂੰ ਬੜੀ ਸੌਖੇ ਢੰਗ ਨਾਲ ਸਾਨੂੰ ਸਿਖਾ ਗਏ ਕਿ ਕੰਮ ਕਰ ਲਓ,
और नाम जप लो किसी भी आपता दे विच मेडिटेशन दे विच तुसीं अपने आप नूं धारण कर लो जिहदे विच तुसीं अपने आप नूं वाचोगे की चंगा होया की माड़ा होया उस समय दे विच तुसीं आप नूं तुलनात्मक अध्ययन होगा और आला दुआला रख दे अपना ढिड भरन तों बाद आले दुआले जदों असीं वंड सकण दी गल करदे हां तां उह आपसी सांझी वालता दा प्रतीक हुंदा कि साडे भैण भरा साडे सके सुगंधी और साडे आले दुआले कोई भी जो जो जीव जी रहे ने तां उहनां दी कोई किसे हद तक जिन्ना सानूं वाहिगुरू ने तरक्की बख्शी आ उस मुताबक असीं अगर उहनां नाल प्यार मुहब्बत वंडदे हां तां इक नवां जिहड़ा वातावरण आ उहदा जन्म हुंदा इस चीज दे नाल जी। बिल्कुल, और देखो मिर्जा गालिब शायर दे तौर दे उपर पढ़दे हैं पर मैनू अपने तौर दे उपर लगदा पी ओ एक बहुत वड्डा फिलोसफर भी सी अपने समय दा और उन्होंने जो अपनी शायरी विच कहा एक मैनू उन्हां दा शेयर याद है जिहदे विच कुछ इस तरह मैंने जिंदगी को आसान कर लिया, कुछ इस तरह मैंने जिंदगी को आसान कर लिया, किसी से मुआफी मांग ली, किसी को मुआफ कर दिया, किसी से मुआफी मांग ली, किसी को मुआफ कर दिया। हुण एक एक शेर दे विच असल विच एडे वड्डे शायर ने बहुत वड्डी गल कहती है कि मैं जेड़ी जिंदगी नू एडी औखी समझदा जा समझदा सी पर मैं उन्हूं सौखिया कर लिया, क्योंकि एक गल जेड़ी मैनू रोज जिहदे पाछे मैं किन्ना औखा होना साडे साडे रिलेशनशिप दे विच, किसे दा कहा होया मैनू सौण नहीं दिंदा, किसे दा कहा होई कोई गल तलखी वाली गल मैनू बेसुरा कर दिंदी हैगी है, ते जां मैनू इह लगदा पी जिहड़ा फलाणा व्यक्ति है उन्हें मैनू आ गल कीती सी ते मैं ओदा जिहड़ा हैगा ये किवें हो सकदा पी उन्हें मैनू इस तरह कीता है ते ओ अपना सुखी वसे, यानी ओ दोवें सिचुएशन जिहड़ियां हैगियां ने किसी से मुआफी मांग ली किसी से मुआफ कर दिया, दो सिचुएशन नू इन्ना ईज कर लिया ते दोवें गल्लां मैनू इन्नियां बाधर कर दियां सीगियां। मैनू ये लगदी है पी इस किस्म दियां चीजां जिहड़ियां हैगियां ने जिंदगी दे विच जे असीं थोड़ा बहुता किताबां नाल भी अपने आप नूं जे मेरे ख्याल रुझाइए थोड़ा जिहा ते उहदे विचों किहो जे माणक मोती जिहड़े हैगे ने गुरमुख दे विचों भी मिलणगे होर थावां दे उपर वी मिलणगे ते सानूं उह समझणे भी चाहीदे इकट्ठे भी करने चाहीदे ने ते इस तरह भी करना चाहीदा भी मैं समझ तो लई है पर मैं इनू अपने आप दे उपर लागू भी जरूर करना है क्योंकि एदे विच बहुत वड्डा सुख है शायद ते मैनू ओदी प्राप्ति तां ही होनी है जे मैं इस गल दे उपर अपनी मास्टरी कर ली जी। प्रसव जी सर बिलकुल मैं सहमत हां जी, गल तां दी लोड़ का मतलब जीवन शैली नू समझण दी लोड़ आ जे समाज दे विच किसे तरह दियां सिकृतियां जां पैदा हो चुकियां ने जां डिसऑर्डर्स पैदा हुंदे ने साडे समाज दे विच साडे जीवन शैली दे विच तां उहनां दा हल वी सानू कुदरत ने उथी अपने आप नू पैदा कीता उह अपने आप असीं उहदा लभ सकदे हां। किताबां नाल दोस्ती दी गल करिए तां असीं किताबां नू दी दूरी कहांगे अज्ज पाठक घट रहे ने लेखक बढ़ रहे ने किताबां वेखनियां असीं बड़ा कुछ देखदे हां सोशल मीडिया दे कि किताबां दे जिहड़े ने ओह स्टॉलां आम सड़कां ते ने और जुत्तियां दियां जिहड़ी शोरूम बड़े शीशियां दे विच बंद पए ते इह साडी मानसिकता दी तस्वीर पेश करदियां ने चीजां। तां कदे भी असीं गल करिए कोई विद्रोह दी गल करिए किसे संघर्षण दी किसे समराज दी गल करिए तां इक चंगी कूटनीतिक रणनीति तों बिना कुछ नहीं संभव हो सकदा। कूटनीतिक रणनीति जां असीं भविखत जिहड़ी भी असीं कोई कारवाई लई लामबंद हुंदे आ तां उह असीं इतिहास जिहड़े लिखे जांदे ने इतिहास सिरजे जांदे उह सानूं भविखत लामबंदी लई हुंदे ने कि भविख दे विच जो चीजां असीं इतिहास दे विच गवाईआं जां उच कमियां पेशियां रहीआं उहदा मुड़ के ना साडा उहनां नूं असीं वाचण दी लोड़ पवे उसे गलतियां दा असीं खमियाजा जो असीं पहलां भुगतिया उस तों गुरेज कीता जावे। ਤਾਂ ਇਹ ਚੀਜ਼ਾਂ ਨੇ ਇਹ ਕਿਤਾਬਾਂ ਨੇ ਜਿਹੜੀਆਂ ਸਾਡਾ ਇਹ ਜੀਵਨ ਸਾਥੀ ਅਗਰ ਬਣਦੀਆਂ ਨੇ ਤਾਂ ਇਹਦੇ ਨਾਲ ਸਾਡਾ ਸੋਸ਼ਲ ਸਾਈਟਾਂ ਤੋਂ ਜਿਹੜਾ ਵਾਧੂ ਸਮਾਂ ਅਸੀਂ
ਜਿਹੜਾ ਹੈਗਾ ਉਹ ਉਹ ਅਸੀਂ ਜ਼ਾਹਿਰ ਕਰਦੇ ਹਾਂ ਤਾਂ ਉਹ ਘਟੇਗਾ ਔਰ ਅਧਿਆਤਮਕਤਾ ਜਿਹੜੀ ਅਧਿਆਤਮਕ ਗ੍ਰੰਥ ਅਧਿਆਤਮਕ ਕਿਤਾਬਾਂ ਵੱਲ ਸਾਡੀ ਜਿਹੜੀ ਸਾਡਾ ਰੁਝਾਨ ਵਧੇਗਾ ਉਹ ਸਾਨੂੰ ਸਰੀਰਕ ਤੰਦਰੁਸਤੀ ਵੀ ਪ੍ਰਦਾਨ ਕਰੇਗਾ ਮਾਨਸਿਕ ਤੰਦਰੁਸਤੀ ਵੀ ਪ੍ਰਦਾਨ ਕਰੇਗਾ ਔਰ ਸਮਾਜ ਦੀਆਂ ਜਿਹੜੀਆਂ ਨੈਤਿਕ ਕਦਰਾਂ ਕੀਮਤਾਂ ਵਿੱਚ ਗਿਰਾਵਟ ਆ ਰਹੀ ਆ ਉਹ ਵੀ ਕਿਉਂਕਿ ਸਿਰਫ ਅਸੀਂ ਕਿਤਾਬਾਂ ਨਾਲ ਦੋਸਤੀ ਕਰਨ ਤੋਂ ਬਾਅਦ ਆਪਣੇ ਆਪ ਬਾਰੇ ਨਹੀਂ ਸੋਚਾਂਗੇ ਅਸੀਂ ਆਪਣੇ ਨਾਲ ਨਾਲ ਸਮਾਜ ਪ੍ਰਤੀ ਵੀ ਜਾਗਰੂਕ ਹੋਵਾਂਗੇ ਸਮਰਾਜ ਵਿੱਚ ਜਿਹੜੀਆਂ ਫੈਲ ਰਹੀਆਂ ਕੁਰਤੀਆਂ ਕਵਾਂਗੇ ਅਸੀਂ ਉਹਨਾਂ ਦੇ ਪ੍ਰਤੀ ਵੀ ਜਾਗਰੂਕ ਹੋਵਾਂਗੇ ਇਹਦੇ ਲਈ ਸਭ ਤੋਂ ਪਹਿਲਾਂ ਸਾਨੂੰ ਆਪਣੀ ਜੀਵਨ ਸ਼ੈਲੀ ਬਦਲਣੀ ਹੋਏਗੀ ਜੈਸਾ ਦੇਖਾਂਗੇ ਜੈਸਾ ਖਾਵਾਂਗੇ ਜੈਸਾ ਪੀਂਦੇ ਹਾਂ ਅਸੀਂ ਉਦਾਂ ਦੇ ਹੀ ਪ੍ਰਭਾਵ ਤੋਂ ਪ੍ਰਭਾਵਿਤ ਹੋ ਜਾਂਦੇ ਹਾਂ ਤਾਂ ਸਾਡੀ ਉਹ ਜੀਵਨ ਸ਼ੈਲੀ ਨੂੰ ਪਹਿਲਾਂ ਬਦਲਣਾ ਪਵੇਗਾ ਤਦ ਇਹ ਚੀਜ਼ਾਂ ਇਹ ਸੰਭਵ ਹੋ ਸਕਦੀਆਂ ਨੇ ਜੀ ਹਾਂ ਬਿਲਕੁਲ ਸਿਰਫ ਅਬਜ਼ਰਵੇਸ਼ਨ ਦੀ ਗੱਲ ਹੀ ਹੈਗੀ ਹੈ ਮੈਂ ਖਾਸ ਕਰਕੇ ਜਦੋਂ ਦਾ ਇੰਟਰਨੈਟ ਔਰ ਇੰਟਰਨੈਟ ਜਿਹੜਾ ਹੈਗਾ ਖਾਸ ਕਰਕੇ ਫੋਨਸ ਦੇ ਵਿੱਚ ਆ ਗਿਆ ਅਤੇ ਮੇਰਾ ਖਿਆਲ ਹੈ ਉਹਦਾ ਫੋਨਸ ਵਾਲਾ ਜਿਹੜਾ ਹੈਗਾ ਔਰ ਉਹਦੇ ਵਿੱਚ ਸਭ ਕੁਛ ਹੀ ਆ ਗਿਆ ਮਤਲਬ ਵੱਡਾ ਕੰਪਿਊਟਰ ਜਿਹੜਾ ਹੈਗਾ ਉਹ ਆਲਮੋਸਟਲੀ ਤੁਹਾਡੇ ਹੱਥ ਵਿੱਚ ਆ ਗਿਆ ਉਹ ਮੈਂ ਹੁਣ ਜੀਵਨ ਸ਼ੈਲੀ ਦੀ ਆਪਾਂ ਗੱਲ ਕਰਦੇ ਪਏ ਹੈਗੇ ਹਾਂ ਮੈਂ ਇੱਥੋਂ ਦੀ ਮੈਂ ਆਪਣੀ ਗੱਲ ਕਰਨਾ ਹੀ ਚਾਹੁੰਦਾ ਹੈਗਾ ਵੀ ਸਾਡੇ ਇੱਥੇ ਸਬ ਡਿਵੀਜ਼ਨ ਦੇ ਵਿੱਚ ਬਹੁਤ ਬਹੁਤ ਕੁਆਇਟ ਕਿਸਮ ਦੀ ਸਬ ਡਿਵੀਜ਼ਨ ਹੈਗੀ ਹੈ ਇੰਨੇ ਦਰਖਤ ਇੰਨਾ ਸਾਰਾ ਕੁਛ ਆਸੇ ਪਾਸੇ ਵਾਲਿਆ ਪਾਸਾ ਇੰਨਾ ਰਮਣੀਕ ਪਾਣੀ ਵਗਣਾ ਬਹੁਤ ਬਹੁਤ ਸ਼ਾਨਦਾਰ ਸਾਰਾ ਕੁਛ ਮਾਹੌਲ ਹੈ ਔਰ ਲੋਕ ਉਸੇ ਤਰੀਕੇ ਨਾਲ ਇਸਤੇਮਾਲ ਕਰਦੇ ਵੀ ਰਹੇ ਨੇ ਪਰ ਮੈਨੂੰ ਹੁਣ ਇਉਂ ਲੱਗੀ ਜਾਂਦਾ ਵੀ ਕੁਛ ਸਾਲਾਂ ਤੋਂ ਜਦੋਂ ਦਾ ਇੰਟਰਨੈਟ ਇਸ ਕਿਸਮ ਦਾ ਉਹਨਾਂ ਦੇ ਹੱਥ ਵਿੱਚ ਆ ਗਿਆ ਹੁਣ ਉਹ ਸੈਰ ਤਾਂ ਕਰਦੇ ਨੇ ਪਰ ਹੱਥ ਵਿੱਚ ਫੋਨ ਫੇਰ ਵੀ ਰਹਿੰਦਾ ਤੁਰੇ ਵੀ ਜਾਂਦੇ ਨੇ ਪਰ ਸਾਹਮਣੇ ਵੇਖ ਵੀ ਰਹੇ ਨੇ ਕੋਈ ਚਲੋ ਘਟਨਾ ਭਾਵੇਂ ਕੋਈ ਕੰਮ ਵਾਲੀ ਹੋਵੇ ਜਾਂ ਕਿਸੇ ਕੰਮ ਵਾਲੀ ਹੋਵੇ ਜਾਂ ਕੋਈ ਕੁਛ ਵੀ ਹੋਏ ਉਹਦਾ ਕੋਈ ਕਾਰਨ ਹੋਏਗਾ ਪਰ ਮੈਨੂੰ ਇਉਂ ਲੱਗਦੀ ਹੈ ਵੀ ਜਿਹੜਾ ਉਹਨਾਂ ਦਾ ਆਪਣਾ ਕੁਝ ਸਮਾਂ ਸਿਰਫ ਆਪਣੇ ਲਈ ਹੁੰਦਾ ਸੀ ਜਾਂ ਆਪਣੇ ਸਾਥੀਆਂ ਲਈ ਹੁੰਦਾ ਸੀ ਜਾਂ ਆਪਣੇ ਨਾਲ ਵਾਲੇ ਜਿਹੜੇ ਤੁਰ ਰਹੇ ਦੂਸਰੇ ਨੇ ਉਹਨਾਂ ਦੇ ਨਾਲ ਸੈਰ ਕਰ ਰਹੇ ਹੋ ਤੁਸੀਂ ਉਹਨਾਂ ਦੇ ਨਾਲ ਜਿਹੜਾ ਬੀਤਦਾ ਸੀ ਉਹਦੇ ਵਿੱਚ ਇੱਕ ਸੁੱਖ ਵੀ ਸੀ ਉਹਦੇ ਵਿੱਚ ਇੱਕ ਕੰਸਰਨ ਵੀ ਸੀ ਸਾਰਾ ਕੁਛ ਉਹ ਜਿਹੜਾ ਹੈਗਾ ਜਦੋਂ ਉਹ ਬਦਲ ਰਿਹਾ ਅਸੀਂ ਉਹਨੂੰ ਉਹਦੇ ਚੋਂ ਅਲੱਗ ਹੋ ਕੇ ਆਪਣੇ ਆਪ ਨੂੰ ਇੱਕ ਸਿਰਫ ਇੱਕ ਇੰਡੀਵਿਜੁਅਲ ਦੇ ਤੌਰ ਦੇ ਉੱਪਰ ਵੀ ਮੇਰੇ ਕੋਲ ਆ ਇਨਫੋਰਮੇਸ਼ਨ ਕਿੰਨੀ ਜਲਦੀ ਆ ਜਾਵੇ ਮੈਨੂੰ ਪਤਾ ਲੱਗ ਜਾਵੇ ਅੱਜ ਖਾਸ ਨਿਊਜ਼ ਕਿਹੜੀ ਹੈ ਮੈਨੂੰ ਪਤਾ ਲੱਗ ਜਾਵੇ ਅੱਜ ਫਲਾਣੀ ਗੱਲ ਕੀ ਹੈ ਅੱਜ ਉਹ ਕੀ ਹੈ ਅਸੀਂ ਅਸਲ ਵਿੱਚ ਆਪਣੇ ਆਪ ਨੂੰ ਉਸ ਸਿਚੁਏਸ਼ਨ ਵਿੱਚ ਪਾਉਂਦੇ ਹੈ ਜਾਂ ਨਹੀਂ ਪਾਉਂਦੇ ਇਹ ਤਾਂ ਚੋਇਸ ਸਾਡੀ ਆਪਣੀ ਹੈ ਪਰ ਉਂਝ ਮੈਨੂੰ ਜਿਹੜਾ ਰੁਝਾਨ ਹੈ ਮੇਰਾ ਖਿਆਲ ਅੱਜ ਕੱਲ੍ਹ ਵੇਖਣ ਦਾ ਮੈਨੂੰ ਮਿਲ ਰਿਹਾ ਸ਼ਾਪਿੰਗ ਮਾਲ ਦੇ ਉੱਪਰ ਜਾਓ ਤੁਸੀਂ 50-60 ਲੋਕ ਦੇਖ ਰਹੇ ਹੋ ਸਭ ਦੇ ਹੱਥ ਵਿੱਚ ਫੋਨ ਨੇ ਅਤੇ ਜਿੱਥੇ ਵੀ ਕਿਤੇ ਇੱਕ ਮਿੰਟ ਲਈ ਕਿਤੇ ਰੁਕੇ ਹੋਏ ਨੇ ਅਤੇ ਹਰ ਬੰਦੇ ਦਾ ਜਿਹੜਾ ਧਿਆਨ ਹੈਗਾ ਉਹ ਆਪਣੇ ਉਸ ਟੈਕਸ ਦੇ ਵਿੱਚ ਹੈ ਜਾਂ ਉਹਦੇ ਵਿੱਚ ਵੇਖਣ ਦੇ ਵਿੱਚ ਹੈ ਅਤੇ ਨਾਲ ਵਾਲੇ ਦੇ ਨਾਲ ਸ਼ਾਇਦ ਗੱਲ ਕਰਨ ਵਾਲਾ ਉਹਨਾਂ ਨਹੀਂ ਰਿਹਾ ਸੋ ਇਹ ਵਾਧਾ ਵਾਧਾ ਪਤਾ ਨਹੀਂ ਕਿੱਥੋਂ ਕੁ ਤੱਕ ਚਲੇ ਜਾਣਾ ਹੈ ਜੇ ਅਸੀਂ ਆਪਣੇ ਆਪ ਨੂੰ ਡਿਸਿਪਲਿਨ ਵਿੱਚ ਨਾ ਕੀਤਾ ਸਾਡੇ ਕੋਲ ਤਕਰੀਬਨ 8 ਕੁ ਮਿੰਟ ਹੋਰ ਹੈਗੇ ਨੇ ਜੀ ਤੇ ਆਪਾਂ ਤੁਹਾਡੇ ਕੋਲੋਂ ਹੋਰ ਬਿਲਕੁਲ ਮੈਂ ਗੱਲ ਕਰਨਾ ਚਾਹਾਂਗਾ ਤੁਹਾਡੇ ਨਾਲ ਸਾਂਝੀ ਨਿੱਜੀ ਮਹਿਸੂਸ ਕਰਦੇ ਆ ਜਿਸ ਤਰ੍ਹਾਂ ਤੁਸੀਂ ਆਪਣੀ ਗੱਲ ਕੀਤੀ ਆ ਤਾਂ ਦੇਖੋ ਨਜ਼ਰੀਆ ਹੁੰਦਾ ਤੁਹਾਡਾ ਤੁਸੀਂ ਸਮਾਜ ਪ੍ਰਤੀ ਕਿੱਦਾਂ ਦਾ ਨਜ਼ਰੀਆ ਰੱਖਦੇ ਹੋ ਤੁਹਾਡੀ ਸੋਚ ਕਿੱਦਾਂ ਦੀ ਆ ਤੁਸੀਂ ਸਿਰਫ ਆਪਣੇ ਲਈ ਨਿੱਜੀ ਹਿੱਤਾਂ ਲਈ ਸੋਚਵਾਨ ਹੋ ਜਾਂ ਸਮਾਜ ਪ੍ਰਤੀ ਸੋਚਵਾਨ ਹੋ ਮੈਂ ਸਮਝਦਾ ਕਿ ਇਹ ਪਦਾਰਥਵਾਦੀ ਜ਼ਮਾਨੇ ਦੇ ਵਿੱਚ ਹੈਗਾ ਤੁਹਾਨੂੰ ਜਿਹੜੀ ਕਿਤੇ ਨਾ ਕਿਤੇ ਕਾਰਪੋਰੇਟ ਜਿਹੜੇ ਹੈਗੇ ਇੰਡਸਟਰੀ ਪੱਖੋਂ ਸੋਚਵਾਨ ਵਿਅਕਤੀ ਨੇ ਜਾਂ ਜਿਹੜੇ ਸਿਸਟਮ ਹੈ ਜਿਹੜਾ ਉਸਨੇ ਜਿਹੜੀ ਹੈਗੀ ਆ ਇੱਕ ਆਰਟੀਫਿਸ਼ਲ ਲਾਈਫ ਆ ਜਿਹੜੀ ਮੇਰੇ ਮੈਂ ਸਮਝਦਾ ਕਿ ਉਹ ਲੋਕਾਂ ਸਾਹਮਣੇ ਪਰੋਸਣੀ ਸ਼ੁਰੂ ਕਰ ਦਿੱਤੀ ਆ ਔਰ ਸ਼ੁਰੂ ਸ਼ੁਰੂ ਦੇ ਵਿੱਚ ਅਸੀਂ ਉਹ ਆਰਟੀਫਿਸ਼ਲ ਲਾਈਫ ਨੂੰ ਬੜੀ ਸੋਹਣਾ ਮਹਿਸੂਸ ਕਰ ਰਹੇ ਹਾਂ ਉਸਨੂੰ ਜੀਣ ਦੇ ਵਿੱਚ ਐਗਜ਼ਾਮਪਲ ਲੈ ਸਕਦੇ ਹਾਂ ਅਸੀਂ ਬਚਪਨ ਤੋਂ ਹੀ ਲੈ ਲਈਏ ਸਾਡੇ ਤਾਂ ਪੈਦਾ ਹੁੰਦੀ ਸੀ ਕਿਸੇ ਚੀਜ਼ ਨੂੰ ਪ੍ਰਾਪਤ ਕਰਨ ਦੀ ਜਾਂ ਅਸੀਂ ਸਾਨੂੰ ਸਰਪ੍ਰਾਈਜ਼ ਗਿਫਟ ਮਿਲਦਾ ਸੀ ਬੇਸ਼ੱਕ ਉਹ ਕਿਸੇ ਤਰ੍ਹਾਂ ਦਾ ਵੀ ਕਰਿਓੜੀਆਂ ਤੋਂ ਖਿੱਲਾਂ ਮਿੱਠੀਆਂ ਤੋਂ ਲੈ ਕੇ
ਇੱਕ ਕਾਰ ਤੱਕ ਵੀ ਹੋ ਸਕਦਾ ਉਹ ਤਾਂ ਉਹ ਸਰਪ੍ਰਾਈਜ਼ ਗਿਫਟ ਜੀ ਜੋ ਜ਼ਿੰਦਗੀ ਦੇ ਵਿੱਚ ਸਰਪ੍ਰਾਈਜ਼ ਪੈਦਾ ਹੁੰਦੇ ਸੀ ਉਹ ਉਹਨਾਂ ਦੀ ਮਿਠਾਸ ਸੀ ਜਿਹੜੀ ਉਹਨਾਂ ਦਾ ਅਨੁਭਵ ਸੀਗਾ ਉਹ ਸਾਨੂੰ ਆਉਣਾ ਬੰਦ ਹੋ ਗਿਆ ਅਸੀਂ ਆਪਣੇ ਬੱਚਿਆਂ ਦੇ ਵਿੱਚ ਉਹ ਚੀਜ਼ ਨੂੰ ਦੇਖ ਸਕਦੇ ਹਾਂ ਮਹਿਸੂਸ ਕਰ ਸਕਦੇ ਹਾਂ ਕਿਸੇ ਚੀਜ਼ ਦੀ ਲੋੜ ਹੁੰਦੀ ਸੀ ਸਾਲਾਂ ਵੱਧ ਲੰਘ ਜਾਂਦੇ ਸੀ ਉਸ ਚੀਜ਼ ਨੂੰ ਮੇਰੇ ਬਜ਼ੁਰਗ ਨੇ ਕਈ ਵਾਰ ਸੱਥ ਦੇ ਵਿੱਚ ਬੈਠ ਜਾਂਦੇ ਆ ਕਿ ਹਾੜੀ ਸਾਉਣੀ ਜਾਂ ਸਾਲਾਂ ਬਾਅਦ ਕੁੜਤਾ ਚਾਦਰਾ ਮਿਲਦਾ ਹੁੰਦਾ ਸੀ ਔਰ ਉਹ ਪਾਉਣ ਨਾਲ ਜਾਂ ਸਾਲ ਬਾਅਦ ਉਹ ਕੁੜਤਾ ਚਾਦਰਾ ਪਾਉਣ ਨਾਲ ਇੰਨੀ ਕੁ ਖੁਸ਼ੀ ਪ੍ਰਾਪਤ ਹੁੰਦੀ ਸੀ ਜਿਹਦਾ ਕੋਈ ਅੰਤ ਹੀ ਨਹੀਂ ਹੁੰਦਾ ਸੀਗਾ ਪਰ ਅੱਜ ਜਿਹੜੀ ਅਸੀਂ ਆਰਟੀਫਿਸ਼ਲ ਲਾਈਫ ਤਾਂ ਸਾਡੀ ਮੁੱਠੀ ਦੇ ਵਿੱਚ ਆ ਗਈ ਇਸ ਚੀਜ਼ ਦੇ ਨਾਲ ਅਸੀਂ ਕੋਈ ਵੀ ਚੀਜ਼ ਖਾਣ ਨੂੰ ਸਾਡਾ ਮਨ ਕਰੇ ਪਹਿਨਣ ਨੂੰ ਸਾਡਾ ਮਨ ਕਰੇ ਖਰੀਦਣ ਨੂੰ ਮਨ ਕਰੇ ਅਸੀਂ ਮਿੰਟਾਂ ਸਕਿੰਟਾਂ ਦੇ ਵਿੱਚ ਵਿਸ਼ਵ ਦੇ ਵਿੱਚ ਬੈਠੇ ਕੋਨੇ ਕੋਨੇ ਤੋਂ ਅਸੀਂ ਕੋਈ ਚੀਜ਼ ਮੰਗਾਉਣੀ ਆ ਤਾਂ ਅਸੀਂ ਪਲ ਭਰ ਦੇ ਵਿੱਚ ਉਸਦਾ ਆਰਡਰ ਕਰ ਸਕਦੇ ਹਾਂ ਔਰ ਉਸ ਨੂੰ ਆਪਣੇ ਪਾਸ ਰੱਖ ਸਕਦੇ ਹਾਂ ਪਰ ਜਿਹੜਾ ਉਸਦਾ ਸਵਾਦ ਸੀਗਾ ਸਰ ਉਹ ਜ਼ਿੰਦਗੀ ਮਾਨਣ ਦਾ ਸਵਾਦ ਸੀ ਜਿਹੜਾ ਉਹ ਸਾਡੇ ਟੇਸਟ ਸਾਡੇ ਘਟਦੇ ਜਾ ਰਿਹਾ ਇਹ ਆਰਟੀਫਿਸ਼ਲ ਲਾਈਫ ਅਸੀਂ ਵੱਧ ਰਹੇ ਹਾਂ ਪਰ ਐਂਡ ਜਾ ਕੇ ਇਹਦੇ ਵਿੱਚੋਂ ਨਿਕਲਦਾ ਕੁਛ ਨੀ ਉਹ ਜਦੋਂ ਕਹਿੰਦੇ ਵੀ ਇੱਕ ਚੀਜ਼ ਆ ਉਹਦਾ ਬੈਟਰੀ ਖਤਮ ਹੋ ਗਈ ਤਾਂ ਉਹ ਕੁਛ ਵੀ ਨੀ ਹੈਗੀ ਵਾਤਾਵਰਨ ਜੋ ਕੁਦਰਤੀ ਨਜ਼ਾਰੇ ਸਾਨੂੰ ਮਾਨਣ ਨੂੰ ਮਿਲੇ ਨੇ ਉਹਨਾਂ ਤੋਂ ਅਸੀਂ ਦੂਰ ਹੋ ਰਹੇ ਹਾਂ ਅਸੀਂ ਜਿਵੇਂ ਤੁਸੀਂ ਗੱਲ ਕੀਤੀ ਕਿ ਸ਼ਹਿਰ ਦੇ ਲਈ ਅਸੀਂ ਬਾਹਰ ਜਾਂਦੇ ਹਾਂ ਅਸੀਂ ਖੇਤਾਂ ਦੇ ਵਿੱਚ ਈਵਨ ਕਿ ਮੈਂ ਅੱਜ ਮਹਿਸੂਸ ਕਰਦਾ ਕਦੇ ਆਨੇ ਬਹਾਨੇ ਜਦੋਂ ਖੇਤ ਜਾਂਦੇ ਹਾਂ ਤਾਂ ਰਸਤਿਆਂ ਦੇ ਵਿੱਚ ਉਹ ਰੌਣਕਾਂ ਨੀ ਮਿਲਦੀਆਂ ਸਾਨੂੰ ਉਹ ਰਸਤੇ ਖਾਲੀ ਪਏ ਨੇ ਉਹ ਖੇਤਾਂ ਦੀਆਂ ਰੌਣਕਾਂ ਖਤਮ ਹੋ ਗਈਆਂ ਨੇ ਇਲੈਕਟ੍ਰੋਨਿਕ ਚੀਜ਼ਾਂ ਨੇ ਉਹਨਾਂ ਚੀਜ਼ਾਂ ਦਾ ਪੱਖ ਲੈ ਲਿਆ ਲੋੜਬੰਦ ਹੀ ਅਸੀਂ ਜਦੋਂ ਲੋੜ ਮਹਿਸੂਸ ਕਰਦੇ ਹਾਂ ਉਦੋਂ ਹੀ ਖੇਤਾਂ ਵੱਲ ਆਉਂਦੇ ਹਾਂ ਨਹੀਂ ਅਸੀਂ ਆਉਣਾ ਨੀ ਪਸੰਦ ਕਰਦੇ ਹੈਗੇ ਤਾਂ ਕਿਤੇ ਨਾ ਕਿਤੇ ਅਸੀਂ ਆਪਣੇ ਆਪ ਉਸ ਇਕੱਲੇ ਰਹਿਣਾ ਪਸੰਦ ਕਰਨ ਲੱਗ ਗਏ ਉਸ ਜ਼ਿੰਦਗੀ ਨੂੰ ਜ਼ਿਆਦਾ ਸੁਖਦਾਈ ਮੰਨਣ ਲੱਗ ਗਏ ਪਰ ਕਿਤੇ ਨਾ ਕਿਤੇ ਇਸ ਚੀਜ਼ ਦਾ ਸਾਨੂੰ ਖਮਤਿਆਜਾ ਜਿਹੜਾ ਹੈਗਾ ਉਹ ਸਮੇਂ ਸਮੇਂ ਨਾਲ ਭੁਗਤ ਵੀ ਰਹੇ ਹਾਂ ਔਰ ਆਉਣ ਵਾਲੇ ਸਮਿਆਂ ਚ ਭੁਗਤਣਾ ਵੀ ਪੈਣਾ ਕਿਤੇ ਨਾ ਕਿਤੇ ਉਹ ਚੀਜ਼ਾਂ ਨੂੰ ਜਦੋਂ ਮਹਿਸੂਸ ਕਰਦੇ ਹਾਂ ਸਾਰੀ ਉਮਰ ਦੀ ਭੱਜ ਦੌੜ ਦੇ ਵਿੱਚ ਲੱਗੇ ਰਹਿੰਦੇ ਹਾਂ ਮੈਂ ਇਹ ਵੀ ਕਮਾ ਲਾ ਮੈਂ ਇਹ ਘਰ ਖਰੀਦ ਲਾ ਮੈਂ ਇਹ ਕਾਰ ਖਰੀਦ ਲਾ ਮੇਰਾ ਦੂਸਰਾ ਬੱਚਾ ਮੈਂ ਉਸ ਲਈ ਖਰੀਦਾਂ ਔਰ ਜਦੋਂ ਉਹ ਬੱਚੇ ਆਪਣੇ ਆਪ ਜੋਗੇ ਹੋ ਜਾਂਦੇ ਆ ਜਦੋਂ ਅਸੀਂ ਆਪਣਾ ਕੀਮਤੀ ਆਪਣੀ ਗੋਲਡਨ ਪੀਰੀਅਡ ਖਤਮ ਕਰ ਜਾਂਦੇ ਹਾਂ ਤਾਂ ਸਾਨੂੰ ਮਹਿਸੂਸ ਹੁੰਦਾ ਕਿ ਮੈਂ ਇਹ ਕਿਸ ਲਈ ਕੀਤਾ ਜਾਂ ਕਈ ਵਾਰ ਸਾਨੂੰ ਏਦਾਂ ਦੇ ਜਿਹੜਾ ਹੈਗਾ ਬੱਚਿਆਂ ਵੱਲੋਂ ਵਿਵਹਾਰ ਕੀਤਾ ਜਾਂਦਾ ਦੁਰਵਿਵਹਾਰ ਕੀਤਾ ਜਾਂਦਾ ਜਿਹਦੇ ਨਾਲ ਮਹਿਸੂਸ ਹੁੰਦਾ ਕਿ ਜਿਹੜੀ ਮੇਰੀ ਇੰਨੀ ਸਾਰੀ ਉਮਰ ਦੀ ਕਿਸ਼ਤ ਕਮਾਈ ਸੀ ਜਿਹਦਾ ਮੈਨੂੰ ਮੁੱਲ ਇਹੀ ਪਿਆ ਜਾਂਦਾ ਇਕੱਲਾਪਣ ਕਿਉਂਕਿ ਜੇ ਤਾਂ ਉਹ ਬੱਚਿਆਂ ਨੂੰ ਮਾਂ ਬਾਪ ਦਾ ਪਿਆਰ ਮਿਲਿਆ ਹੁੰਦਾ ਮਾਂ ਬਾਪ ਦੇ ਨਾਲ ਸਮਾਂ ਬਿਤਾਇਆ ਹੁੰਦਾ ਉਹ ਕਦਰਾਂ ਕੀਮਤਾਂ ਉਹਨਾਂ ਦੇ ਵਿੱਚ ਜਿਉਂਦੀਆਂ ਹੁੰਦੀਆਂ ਤਾਂ ਉਹ ਬੁਢਾਪੇ ਦੇ ਵਿੱਚ ਆਪਣੇ ਮਾਂ ਬਾਪ ਨਾਲ ਬੈਠਦੇ ਗੱਲਾਂ ਕਰਦੇ ਦੁੱਖ ਸੁੱਖ ਕਰਦੇ ਜਦੋਂ ਮਾਂ ਬਾਪ ਨੇ ਉਹਨਾਂ ਦਾ ਬਚਪਨ ਵੇਲੇ ਨੀ ਖਿਆਲ ਰੱਖਿਆ ਬਚਪਨ ਵੇਲੇ ਉਹਨਾਂ ਨੂੰ ਚਾਈਲਡ ਜਿਹੜੇ ਕੇਅਰ ਸੈਂਟਰ ਸੀ ਉਹਨਾਂ ਦੇ ਵਿੱਚ ਪਲਣ ਲਈ ਛੱਡ ਦਿੱਤਾ ਅੱਜ ਤਾਂ ਅਸੀਂ ਵਿਦੇਸ਼ਾਂ ਦੀ ਗੱਲ ਕਰਦੇ ਸੀ ਤਾਂ ਮੈਂ ਸਮਝਦਾ ਕਿ ਹੁਣ ਤਾਂ ਭਾਰਤ ਦੇ ਵਿਕਾਸਸ਼ੀਲ ਦੇਸ਼ਾਂ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਵੀ ਇਹ ਚੀਜ਼ਾਂ ਸ਼ੁਰੂ ਹੋ ਗਈਆਂ ਨੇ ਕਿ ਮਾਂ ਬਾਪ ਆਪਣੇ ਕੰਮ ਨੂੰ ਪਹਿਲਤਾ ਦਾ ਦੇ ਰਹੇ ਆ ਔਰ ਬੱਚਿਆਂ ਨੂੰ ਕਿ ਪਾਲਣ ਲਈ ਪਾਲਣਹਾਰ ਛੱਡ ਦਿੰਦੇ ਆ ਉਹਨਾਂ ਦੀ ਚਾਈਲਡ ਕੇਅਰ ਵਾਲੇ ਜਿਹੜੇ ਆ ਉਹ ਛੱਡ ਦਿੰਦੇ ਆ ਫਿਰ ਉੱਥੇ ਪੈਦਾ ਹੋਏ ਬੱਚੇ ਉਹਨਾਂ ਦੇ ਵਿੱਚੋਂ ਕਦਰਾਂ ਕੀਮਤਾਂ ਜਾਂ ਆਪਣਾਪਨ ਮਹਿਸੂਸ ਹੋਣਾ ਜਾਂ ਮਾਂ ਬਾਪ ਦੇ ਆਗਿਆਕਾਰੀ ਸਰਵਣ ਪੁੱਤ ਨਾ ਭਾਲੀਏ ਅਸੀਂ ਕਿ ਉੱਥੋਂ ਸਰਵਣ ਪੁੱਤ ਪੈਦਾ ਕਰ ਲਾਂਗੇ ਤਾਂ ਪਹਿਲਾਂ ਆਪ ਜਿਹੜੇ ਹੈਗੇ ਆ ਸਰਵਣ ਦੇ ਮਾਂ ਬਾਪ ਬਣਨਾ ਪਵੇਗਾ ਉਹ ਪਿਆਰ ਵੰਡਣਾ ਪਵੇਗਾ ਕਿਉਂਕਿ ਸਮਾਜ ਦੀ ਨੀਂਹ ਤਾਂ ਸਰ ਪਰਿਵਾਰ ਤੋਂ ਹੀ ਸ਼ੁਰੂ ਹੁੰਦੀ ਹੈ ਇੱਕ ਇਨਸਾਨ ਤੋਂ ਹੀ ਸ਼ੁਰੂ ਹੁੰਦੀ ਆ ਅਗਰ ਮੈਂ ਇੱਕ ਬੱਚਾ ਇੱਕ ਇਨਸਾਨ ਚੰਗਾ ਪੈਦਾ ਕਰਾਂਗਾ ਤਦ ਹੀ ਮੈਂ ਆਸ ਕਰ ਸਕਦਾ ਕਿ ਮੈਂ ਸਮਾਜ ਦੇ ਵਿੱਚ ਸਮਾਜ ਨੂੰ ਬਦਲਣ ਲਈ ਜਾਂ ਪੂਰੇ ਸਮਾਜ ਨੂੰ ਉਸ ਤਰ੍ਹਾਂ ਦਾ ਤਿਆਰ ਕਰ ਦੇਵਾਂ ਹਨਾ ਅਸੀਂ ਐਗਜ਼ਾਮਪਲ ਤਾਂ ਦੇ ਦਿੰਦੇ ਹਾਂ ਕਿ ਭਗਤ ਸਿੰਘ ਦੀ ਮੁੜ ਲੋੜ ਪੈ ਗਈ ਏਦਾਂ ਭਗਤ ਸਿੰਘ ਦੀ ਫਿਲੋਸਫੀ ਵਾਲੇ ਚਾਹੀਦੇ ਨੇ ਪਰ ਕਿੱਥੇ ਹੋਵੇ ਗਵਾਂਢੀਆਂ ਦੇ ਹੋਵੇ ਸਾਡੇ ਨਾਲ ਪੈਦਾ ਹੋਵੇ ਕਿੱਦਾਂ ਸੰਭਵ ਹੋ ਸਕਦਾ ਅਗਰ ਸਮਾਜ ਨੂੰ ਕਿਸੇ ਤੌਰ ਤਰੀਕਿਆਂ ਦੇ ਵਿੱਚ ਬਦਲਣਾ ਚਾਹੁੰਦੇ ਹਾਂ ਅਸੀਂ ਖੁਸ਼ਹਾਲੀ ਵੰਡਣਾ ਚਾਹੁੰਦੇ ਹਾਂ ਨਦਰਾਂ ਕਦਰਾਂ ਕੀਮਤਾਂ ਨੂੰ ਪੈਦਾ ਕਰਨਾ ਚਾਹੁੰਦੇ ਹਾਂ ਤਾਂ ਸਾਡੇ ਪਰਿਵਾਰ ਦੇ ਵਿੱਚ ਪੈਦਾ ਕਰਨੀਆਂ ਪੈਣਗੀਆਂ ਸਾਡੇ ਬੱਚਿਆਂ ਚ ਉਹ ਚੀਜ਼ਾਂ ਨੂੰ ਅਡੋਪਟ ਕਰਨਾ ਪੈਣਗੀਆਂ ਅਧਿਆਤਮਕ ਦੇ ਨਾਲ ਬੱਚਿਆਂ ਨੂੰ ਧਰਮ ਦੇ ਨਾਲ ਜੋੜਨਾ ਪਵੇਗਾ ਸਾਡੀ ਫੋਕਲੋਰ ਦੇ ਨਾਲ ਜੋੜਨਾ ਪਵੇਗਾ ਰੀਤੀ ਰਿਵਾਜ਼ਾਂ ਸਾਡੀ ਸੰਸਕ੍ਰਿਤ ਨਾਲ ਜੋੜਨਾ ਪਵੇਗਾ ਤਦ ਹੀ ਜਿਹੜੀ ਹੈਗੀ ਆ ਇੱਕ ਨਰੋਗ ਇੱਕ ਪੇੜ ਪਲ ਸਕਦਾ ਕਿਉਂਕਿ ਬੂਟੇ ਹੀ ਜਦੋਂ ਪਨੀਰੀ ਨੂੰ ਹੀ ਉਹਦੀ ਦੇਖ ਰੇਖ ਕਰਦੇ ਕਰਦੇ ਇੱਕ ਚੰਗਾ ਬੋਹੜ ਪੈਦਾ ਹੋਏਗਾ ਉਹ ਬੋਹੜ ਦੇ ਵਿੱਚ ਜਦੋਂ ਉਸ ਦੇ ਬੀਜ ਖਿਲਣਗੇ ਉਸ ਬੀਜ ਦੇ ਰਾਹ ਇੱਕ ਨਵੀਂ ਫੁੱਲਵਾੜੀ ਪੈਦਾ ਹੋਊਗੀ ਔਰ ਉਸ ਦੇ ਨਾਲ ਜਿਹੜਾ ਹੈਗਾ ਇੱਕ ਹਰਿਆ ਭਰਿਆ ਕਦਰਾਂ ਕੀਮਤਾਂ ਧਾਰਮਿਕ ਆਸਥਾ ਨਾਲ ਜੁੜਿਆ ਹੋਇਆ ਜਿਹੜਾ ਸਮਾਜ ਪੈਦਾ ਹੋ ਸਕੇਗਾ ਔਰ ਪ੍ਰੋਫੈਸਰ ਸਾਹਿਬ ਗੱਲ ਤਾਂ ਇਹ ਹੈ ਵੀ ਇਹ ਜਿਹੜੀ ਸਾਡੀ ਓਵਰ ਸਪੀਡ ਬਣੀ ਹੋਈ ਹੈ ਹਰ ਗੱਲ ਵਾਸਤੇ ਹੋੜ ਲੱਗੀ ਹੋਈ ਹੈ
ਉਹਨੂੰ ਕਿਸੇ ਤਰ੍ਹਾਂ ਥੰਮ ਕੇ ਜੇ ਅਸੀਂ ਉਹਦੇ ਵਿੱਚ ਸਹਿਜ ਪੈਦਾ ਕਰ ਲਈਏ, ਜੇ ਅਸੀਂ ਉਹਦੇ ਵਿੱਚ ਉਹ ਸੀਮਾਵਾਂ ਜਿਹੜੀਆਂ ਹੈਗੀਆਂ ਨੇ ਉਹਨਾਂ ਨੂੰ ਮਾਪ ਲਈਏ, ਵੀ ਮੈਂ ਜੇ ਥੱਲੇ ਵਾਲੇ ਲੋਕਾਂ ਲਈ ਵੇਖਾਂ ਤਾਂ ਮੈਂ ਕਰੋੜਾਂ ਲੋਕਾਂ ਤੋਂ ਬਿਹਤਰ ਹੈ, ਅਤੇ ਮੇਰੇ ਤੋਂ ਚਲੋ ਕੁਝ ਸੈਂਕੜੇ ਕੁਝ ਹਜ਼ਾਰ ਹੋਰ ਚਲੋ ਮੇਰੇ ਤੋਂ ਬਿਹਤਰ ਵੀ ਹੋਣਗੇ, ਮੈਂ ਉਹਨਾਂ ਦੀ ਬਜਾਏ ਮੈਂ ਆਪਣੇ ਆਪ ਨੂੰ ਇਸ ਗੱਲ ਲਈ ਵੀ ਸੁਖੀ ਮਹਿਸੂਸ ਕਰਦਾ ਸਿਰਫ ਇਹ ਨਜ਼ਰੀਆ ਵੇਖ ਕੇ ਹੀ ਕਿ ਮੈਂ ਇਹ ਤਾਂ ਮੈਂ ਵੇਖ ਲਵਾਂ ਕਿ ਜੋ ਕੁਛ ਮੈਨੂੰ ਮਿਲਿਆ ਜੋ ਕੁਛ ਮੈਨੂੰ ਨਸੀਬ ਹੋਇਆ ਇਹ ਤਾਂ ਕਰੋੜਾਂ ਉਹ ਨੇ ਜਿਹੜੇ ਪੂਰਾ ਜ਼ੋਰ ਲਾ ਰਹੇ ਨੇ ਕਿ ਸਾਨੂੰ ਇਹ ਕਦੇ ਨਸੀਬ ਹੋ ਜਾਵੇ, ਅਤੇ ਉਹਨਾਂ ਨੂੰ ਉਹ ਨਸੀਬ ਹੋ ਨਹੀਂ ਰਿਹਾ, ਅਤੇ ਜਿਹੜਾ ਮੇਰੇ ਕੋਲ ਹੈਗਾ ਮੈਂ ਉਹਨੂੰ ਬੇਕਦਰੀ ਸਮਝ ਰਿਹਾ। ਫਿਰ ਇਹਦੋਂ ਇਲਾਵਾ ਮੈਨੂੰ ਲੱਗਦੀ ਹੈ ਫਿਰ ਆਪਾਂ ਉਸੇ ਤਰ੍ਹਾਂ ਹੀ ਆਈਏ, ਜਿਵੇਂ ਆਪਾਂ ਇਹਨਾਂ ਚੀਜ਼ਾਂ ਨੂੰ ਨਜਿੱਠਣ ਵਾਸਤੇ ਇਹ ਟੂਲਸ ਨੇ, ਅਤੇ ਉਹਨਾਂ ਦੇ ਵਿੱਚ ਇਹ ਵੀ ਲੱਗਦਾ ਹੈਗਾ ਵੀ ਤੁਹਾਡੀ ਜਿਹੜੀ ਰੈਗੂਲਰ ਐਕਸਰਸਾਈਜ਼ ਹੈ, ਤੁਸੀਂ ਵਾਕ ਕਰਨ ਦਾ ਕੋਈ ਆਦਤ ਪਾ ਲਓ, ਪੂਜਾ ਪਾਠ ਦੀ, ਕੋਈ ਮੈਡੀਟੇਸ਼ਨ ਦੀ, ਕੋਈ ਕਿਸੇ ਕਿਸਮ ਦਾ ਵੀ ਆਪਾਂ ਕੋਈ ਆਪਣਾ ਇੱਕ ਨੇਮਬੰਦ ਕੋਈ ਚੀਜ਼ ਬਣਾ ਲਈਏ। ਮੈਨੂੰ ਲੱਗਦੀ ਹੈ ਇੱਕ ਤਾਂ ਉਸ ਨੇਮਬੰਦ ਨਾਲ ਜਿਹੜਾ ਅਸੀਂ ਸੈੱਟ ਅਸਾਈਡ ਕੀਤਾ ਹੋਇਆ ਟਾਈਮ ਹੈ ਉਹਦੇ ਵਿੱਚ ਸਟ੍ਰੈਸ ਵਰਗੀ ਚੀਜ਼ ਫਿਰ ਵਾਪਸ ਨਹੀਂ ਆ ਸਕੂਗੀ, ਉਹ ਸਾਡੇ ਆਪਣੇ ਕੋਲ ਹੋਏਗੀ, ਅਤੇ ਜੇ ਅਸੀਂ ਉਹਦਾ ਥੋੜ੍ਹਾ ਜ਼ਿਆਦਾ ਸੁੱਖ ਮਹਿਸੂਸ ਕਰਾਂਗੇ ਤਾਂ ਅਸੀਂ ਉਹਨੂੰ ਹੌਲੀ ਹੌਲੀ ਹੁਣ ਜਾਂਦੇ ਜਾਂਦੇ ਉਹਨੂੰ ਇੱਕ ਫਰਦਰ ਐਕਸਪੈਂਡ ਵੀ ਕਰਦੇ ਜਾਂਦੇ ਹਾਂ ਜਾ ਸਕਦੇ ਹਾਂ, ਅਤੇ ਜਿਹੜੀ ਚੀਜ਼ ਸਾਨੂੰ ਅੱਜ ਬਾਦਰ ਕਰ ਰਹੀ ਹੈ ਉਹਨੂੰ ਹੌਲੀ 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 ਘਟਾਇਆ ਵੀ ਜਾ ਸਕਦਾ। ਸੋ ਐਸੀ ਗੱਲ ਨਹੀਂ ਹੈ ਕਿ ਸਾਨੂੰ ਕੋਈ ਮਜਬੂਰੀ ਹੈ, ਇਹ ਤਾਂ ਸਿਰਫ ਇੱਕ ਐਟੀਚਿਊਡ ਹੀ ਹੈ, ਇੱਕ ਦ੍ਰਿਸ਼ਟੀਕੋਣ ਹੀ ਹੈ, ਉਹਨੂੰ ਬਦਲਣਾ ਹੈ, ਅਤੇ ਜੇ ਅਸੀਂ ਉਹਨੂੰ ਬਦਲਣ ਵਿੱਚ ਕਾਮਯਾਬ ਹੋ ਜਾਈਏ ਤਾਂ ਮੈਨੂੰ ਲੱਗਦੀ ਹੈ ਅਸੀਂ ਵੀ ਸੁਖੀ ਅਤੇ ਨਾਲ ਵਾਲੇ ਵੀ ਸੁਖੀ ਅਤੇ ਜਿਨ੍ਹਾਂ ਦੇ ਨਾਲ ਅਸੀਂ ਡੀਲ ਕਰਦੇ ਪਏ ਹੈਗੇ ਹਾਂ ਉਹਨਾਂ ਨੂੰ ਉਹ ਵੀ ਸੁਖੀ ਹੋਣਗੇ, ਕਿਉਂਕਿ ਸਾਡੀ ਸੁਰ ਜਿਹੜੀ ਹੈਗੀ ਆ ਉਹਨਾਂ ਨੂੰ ਵੀ ਪਤਾ ਲੱਗਦੀ ਹੈ, ਸਾਡਾ ਟੈਂਪਰੇਚਰ ਉਹਨਾਂ ਨੂੰ ਵੀ ਪਤਾ ਲੱਗਦਾ ਅਸੀਂ ਕਿਹੋ ਜਿਹੇ ਹਾਲਾਤ ਵਿੱਚ ਹੈ। ਜੀ ਜਾਂਦੇ ਹੋਏ ਆ, ਆਪਣੇ ਕੋਲ ਸਿਰਫ ਡੇਢ ਕੁ ਮਿੰਟ ਬਾਕੀ ਹੈ। ਜੀ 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 ਸਰ, ਮੈਂ ਬਿਲਕੁਲ ਗੱਲ ਕਹਾਂਗਾ। ਗੱਲ ਫਿਰ ਉੱਥੇ ਆ ਜਾਂਦੀ ਆ ਕਿ ਸਾਨੂੰ ਆਪਣੀਆਂ ਰੂਟਸ ਨਾਲ ਜੁੜਨਾ ਪਵੇਗਾ, ਸਾਨੂੰ ਆਪਣੀਆਂ ਜੜਾਂ ਨਾਲ ਜੁੜਨਾ ਪਵੇਗਾ। ਅਸੀਂ ਜਿਨ੍ਹਾਂ ਤੋਂ ਦੂਰ ਹੋਣ ਦੀ ਭੁੱਲ ਭੁਲੇਖੇ ਦੇ ਵਿੱਚ ਜਾਂ ਜਾਣ ਬੁੱਝ ਕੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਨਾ ਕਿ ਅਸੀਂ ਇਹਨਾਂ ਚੀਜ਼ਾਂ ਤੋਂ ਦੂਰ ਹੋ ਜਾਈਏ, ਮੈਂ ਸਮਝਦਾ ਕਿ ਅਗਰ ਸਾਡੇ ਚ ਉਹ ਭਾਵਨਾਵਾਂ ਸਾਡੇ ਚ ਖਤਮ ਹੋ ਗਈਆਂ ਤਾਂ ਸਾਡੀ ਜਿਹੜੀ ਪੰਜਾਬੀਅਤ ਦੀ ਪਹਿਚਾਣ ਆ ਨਾ, ਅਸੀਂ ਪਹਿਚਾਣੇ ਜਾਂਦੇ ਹਾਂ ਦੂਰ ਦੁਰਾਡੇ ਦੇ ਵਿੱਚ ਕਿਸੇ ਵੀ ਮੁਲਕ ਦੇ ਵਿੱਚ ਕਿਸੇ ਤਰ੍ਹਾਂ ਦੀ ਆਫਤ ਆਉਂਦੀ ਆ ਤਾਂ ਉਸ ਵਕਤ ਅਸੀਂ ਲੋਕ ਜਿਹੜੇ ਹੈਗੇ ਆ ਉਹ ਅੱਗੇ ਹੁੰਦੇ ਹਾਂ ਮਦਦ ਲਈ, ਗੁਹਾਰ ਲਈ ਅੱਗੇ ਹੋ ਜਾਂਦੇ ਹਾਂ। ਤਾਂ ਉਹ ਉਹਦੇ ਲਈ ਇਹੀ ਹੈ ਕਿ ਅਸੀਂ ਆਪਣੀਆਂ ਮੁੜ ਰੂਟਸ ਨਾਲ ਜੁੜ ਜਾਈਏ, ਆਪਣੇ ਪੁਰਾਤਨ ਸੰਸਕ੍ਰਿਤ, ਆਪਣੀਆਂ ਰੀਤੀ ਰਿਵਾਜ਼ਾਂ, ਫੋਕਲੋਰ ਨਾਲ ਜੁੜ ਜਾਈਏ। ਬੇਸ਼ੱਕ ਪੁਰਾਣੇ ਸਮੇਂ ਦੇ ਵਿੱਚ ਕੋਈ ਕਾਰਜ ਕੀਤਾ ਜਾਂਦਾ ਸੀ, ਕੋਈ ਕੰਮ ਆਰੰਭਿਆ ਜਾਂਦਾ ਸੀ, ਉਹ ਇਕੱਠ ਹੁੰਦੇ ਸੀ, ਸੱਥਾਂ ਦੇ ਵਿੱਚ ਇਕੱਠ ਕੀਤੇ ਜਾਂਦੇ ਸੀ, ਮਤੇ ਪਾਏ ਜਾਂਦੇ ਸੀ, ਕੋਈ ਦੁੱਖ ਸੁੱਖ ਦਾ ਪ੍ਰੋਗਰਾਮ ਹੋਣਾ, ਪਿੰਡ ਸ਼ਰੀਕਾ ਇਕੱਠਾ ਹੋਣਾ, ਉਹਦੇ ਵਿਚਾਰ ਵਟਾਂਦਰਾ ਕਰਨਾ, ਉਹਦੇ ਦੁੱਖ ਸੁੱਖ ਕੱਢਣੇ, ਉਹਦੇ ਨਫੇ ਨੁਕਸਾਨ ਵਾਚਣੇ, ਉਸ ਤੋਂ ਬਾਅਦ ਡਿਸੀਜਨ ਲੈਣਾ ਸੀਗਾ। ਤਾਂ ਉਸ ਚੀਜ਼ ਨੂੰ ਮੁੜ ਕੇ ਜਿਹੜਾ ਹੈਗਾ ਸਾਨੂੰ ਉਹਨਾਂ ਚੀਜ਼ਾਂ ਨੂੰ ਅਡੋਪਟ ਕਰਨਾ ਪਵੇਗਾ, ਆਪਸੀ ਭਾਈਚਾਰਕ ਸਾਂਝ ਪੈਦਾ ਕਰਨੀ ਪਵੇਗੀ। ਬੇਸ਼ੱਕ ਉਹਦੇ ਤੌਰ ਤਰੀਕੇ ਬਦਲ ਗਏ ਨੇ, ਸੱਥਾਂ ਦੇ ਵਿੱਚ ਨਹੀਂ ਬੈਠ ਸਕਦੇ, ਅੱਜ ਵਾਕਿੰਗ ਕਰਨ ਦਾ ਟਾਈਮ ਸਾਡੇ ਕੋਲ ਹੈਗਾ, ਉੱਥੇ ਅਸੀਂ ਜਿਹੜੇ ਹਮ ਉਮਰ ਵਿਅਕਤੀ ਆ ਉਹ ਆਪਸ ਵਿੱਚ ਇਕੱਠੇ ਹੁੰਦੇ ਹਾਂ, ਸੋਸਾਇਟੀ ਦੇ ਲੋਕ ਜਿਹੜੇ ਇਕੱਠੇ ਹੁੰਦੇ ਆ, ਤਾਂ ਸਮਾਜ ਦੇ ਵਿੱਚ ਜੋ ਚੀਜ਼ਾਂ ਔਕੜਾਂ ਦਾ ਸਾਹਮਣਾ ਕਰਦੇ ਆ ਉਹਨਾਂ ਦਾ ਸਮਾਧਾਨ ਮੇਰੇ ਖਿਆਲ ਚ ਆਸਾਨੀ ਨਾਲ ਅਸੀਂ ਲੱਭ ਸਕਦੇ ਹਾਂ। ਜੇਕਰ ਉਸ ਚੀਜ਼ ਦੇ ਕਿਸੇ ਸਮੱਸਿਆ ਪ੍ਰਤੀ ਅਸੀਂ ਇਕੱਲੇ ਉਸ ਚੀਜ਼ ਵੱਲ ਨਜ਼ਰੀਆ ਰੱਖਾਂਗੇ, ਜੂਝਦੇ ਰਵਾਂਗੇ ਉਹਨਾਂ ਔਕੜਾਂ ਨਾਲ, ਤਾਂ ਉਹਨਾਂ ਨਾਲ ਕਿਸੇ ਦਾ ਕੋਈ ਹੱਲ ਨਹੀਂ ਨਿਕਲਣਾ। ਤਾਂ ਮੁੜ ਲੋੜ ਸਾਨੂੰ ਇਕੱਠੇ ਹੋਣ ਦੀ ਆ, ਆਪਸੀ ਭਾਈਚਾਰਕ ਸਾਂਝ ਪੈਦਾ ਕਰਨ ਦੀ ਆ। ਹਾਂ, ਉਹਦੇ ਤੌਰ ਤਰੀਕੇ ਨੇ ਜਿਹੜੇ ਜਾਂ ਉਹਦੇ ਸਟਰਕਚਰ ਉਹਦਾ ਉਹ ਸਮੇਂ ਨਾਲ ਜ਼ਰੂਰ ਬਦਲਿਆ, ਬਦਲ ਸਕਦਾ, ਪਰ ਜਿਹੜੇ ਉਹਦੀ ਰੂਟਸ ਨੇ ਉਹ ਸਾਡੀਆਂ ਉਦਾਂ ਹੀ ਜੁੜੀਆਂ ਰਹਿਣੀਆਂ ਚਾਹੀਦੀਆਂ ਨੇ, ਤਦ ਹੀ ਸਭ ਕੁਝ ਸੰਭਵ ਹੋ ਸਕਦਾ। ਜੀ ਸਮੇਂ ਦੇ ਜੀ ਅਸੀਂ ਅਖੀਰਲੇ ਪਲ ਵਿੱਚ ਹੈ, ਅਤੇ ਮੈਂ ਬਹੁਤ ਸੱਜਣ ਜੁੜੇ ਹੋਏ ਨੇ, ਉਹਨਾਂ ਆਪਣੇ ਆਪਣੇ ਕਾਮੈਂਟਸ ਵੀ ਭੇਜੇ ਨੇ, ਮੈਂ ਸਾਰੇ ਪੜ੍ਹ ਨਹੀਂ ਸਕਾਂਗਾ। ਲੇਕਿਨ ਰਣਜੀਤ ਸਿੰਘ ਥਿੰਦ ਹੋਣੀ ਕਹਿ ਰਹੇ ਨੇ ਕਿ ਜੀ ਬਹੁਤ ਹੀ ਸ਼ਾਨਦਾਰ ਪ੍ਰੋਗਰਾਮ ਹੈ ਔਰ ਬਹੁਤ ਕੁਝ ਸਿੱਖਣ ਨੂੰ ਮਿਲਿਆ, ਬਹੁਤ ਮਿਹਰਬਾਨੀ ਥਿੰਦ ਸਾਹਿਬ ਤੁਹਾਡਾ, ਇਸ ਤਰ੍ਹਾਂ ਦਾ ਕਾਮੈਂਟ ਸੁਣ ਕੇ ਬਹੁਤ ਚੰਗਾ ਲੱਗਿਆ।
ਸਾਡਾ ਵੀ ਯਤਨ ਇਹੀ ਸੀ ਵੀ ਆਪਾਂ ਘੱਟੋ ਘੱਟ ਜਿੰਨਾ ਕੁ ਵਿਚਾਰ ਕਰ ਸਕਦੇ ਹੈਗੇ ਹਾਂ ਇਸ ਮਹੱਤਵਪੂਰਨ ਵਿਸ਼ੇ ਦੇ ਉੱਪਰ ਉਹ ਕੀਤਾ ਜਾਏ। ਪ੍ਰੋਫੈਸਰ ਸਾਹਿਬ, ਮੈਂ ਆਪਣੇ ਵੱਲੋਂ ਅਦਾਰਾ ਚੰਦ ਪਰਦੇਸੀ ਵੱਲੋਂ ਔਰ ਦੇਸ਼ ਵਿਦੇਸ਼ ਵਿੱਚ ਜੁੜੇ ਹੋਏ ਸੂਝਵਾਨ ਸਰੋਤਿਆਂ ਦੀ ਤਰਫੋਂ ਤੁਹਾਡਾ ਧੰਨਵਾਦ ਕਰਦਾ ਜੀ ਸਮਾਂ ਦੇਣ ਵਾਸਤੇ ਤੇ ਸਬੱਬ ਬਣਿਆ, ਫਿਰ ਵੀ ਕਿਸੇ ਵੇਲੇ ਗੱਲ ਕਰਾਂਗੇ। ਜਰੂਰ ਜੀ ਜਰੂਰ, ਮੈਂ ਵੀ ਅੰਤ ਦੇ ਵਿੱਚ ਸਮੁੱਚੀ ਟੀਮ ਜਿਹੜੀ ਚੰਦ ਪਰਦੇਸੀ ਦੀ ਔਰ ਸੁਣ ਲਏ ਪੂਰੇ ਸਰੋਤਿਆਂ ਦਾ ਧੰਨਵਾਦ ਕਰਦਾ। ਕਈ ਵਾਰ ਹੁੰਦਾ ਕਿ ਬੋਲਦੇ ਹੋਏ ਕੋਈ ਅਪਸ਼ਬਦ ਬੋਲੇ ਜਾਂਦੇ ਆ, ਕਿਸੇ ਨੂੰ ਨਿੱਜੀ ਤੌਰ ਤੇ ਉਹਨਾਂ ਸ਼ਬਦਾਂ ਦੀ ਠੇਸ ਪਹੁੰਚਦੀ ਆ, ਤਾਂ ਉਹਦੇ ਲਈ ਮੈਂ ਖਿਮਾ ਦਾ ਜਾ ਚੁੱਕੀ ਵੀ ਆ। ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ। ਬਹੁਤ ਮਿਹਰਬਾਨੀ ਜੀ। ਦੋਸਤੋ, ਮੇਰੇ ਅਗਲੇ ਸਾਥੀ ਮਾਈਕ੍ਰੋਫੋਨ ਲੈ ਕੇ ਤਿਆਰ ਨੇ, ਅੱਜ ਇੱਥੇ ਹੀ ਤੁਹਾਡੇ ਕੋਲੋਂ ਆਗਿਆ ਲੈਣੀ ਚਾਹਵਾਂਗਾ ਅਗਲੇ ਪ੍ਰੋਗਰਾਮ ਦੀ, ਤੁਹਾਨੂੰ ਦਾਅਵਾ ਦਿੰਦਾ ਹੋਇਆ ਤੁਹਾਡੇ ਕੋਲੋਂ ਇਜਾਜ਼ਤ ਚਾਹਵਾਂਗਾ। ਰੱਬ ਰਾਖਾ ਜੀ, ਸ਼ੁਕਰੀਆ ਜੀ, ਬਹੁਤ ਮਿਹਰਬਾਨੀ ਜੀ ਸਮਾਂ ਦੇਣ ਵਾਸਤੇ ਔਰ ਨਾਲ ਜੁੜ